Hi, and once again a very warm welcome to SDS. My name is Indy Singh and I'm the director here. And today we'd like to talk to you guys regarding the various options available for studying in Canada. I know I touched upon it briefly, but today I'll just go into a bit more detail to explain the two best options when it comes to, or rather the best routes to applying for a study visa or study permit from here in India to go and study in Canada. So first and foremost, ਜਿਹੜਾ रूट सानू फेवरेबल है तो ਅਸੀਂ ज़्यादा रेकमेंड करते हैं वो हैगा आ जी SDS रूट है। तुसीं सुनिया होगा शायद ਇਹਦਾ जो रिक्वायरमेंट्स है मैं तुहानू ब्रीफली दसना ਇਹਦਾ की आ। ओवरऑल IELTS जी इंग्लिश रिक्वायरमेंट है जे आप IELTS बैंड से लैके चलिए इट्स मिनिमम ऑफ 6 bands and nothing lower than 6 in each module that we take. So 6 band overall होण तां कोई 6 तो थल्ले बैंड कोई आया ना होए। तां जे आप अंडर ग्रैजुएट की कोर्स की गल करिए +2 अपनी कीती नूं 2018 ਦੇ ਲਗਭਗ ਹੋਵੇ। नॉर्मली 2 साल का गैप चल जाता हुंदा बट करंटली एट द मोमेंट करके जो सिचुएशन पैंडेमिक का करके तो कोविड का करके थोड़ी लीनियंसी दी गई है करके ऑब्वियसली फॉर 2 years 1.5 years colleges institutes coaching centres test centres सब कुछ बंद ही रहा तो ਉਹਦੇ ਕਰਕੇ ਸਾਰੀ ਇੰਡਸਟਰੀ ਨੂੰ ਵੀ ਕਾਫੀ ਫਰਕ ਪਿਆ ਤਾਂ ਜਦੋਂ ਵੀਜ਼ੇ ਲਈ ਆਪਾਂ ਹੁਣ ਅਪਲਾਈ ਕਰਦੇ ਹਾਂ ਦੈਟਸ ਟੇਕਨ ਇਨਟੂ ਕੰਸੀਡਰੇਸ਼ਨ। ਦੂਜੀ ਜਾਵੇ ਆਪਾਂ ਜਿੱਦਾਂ ਟੱਚ ਕੀਤਾ ਆ +2 ਦੇ ਵਾਸਤੇ ਉਹਦੇ ਬਾਰੇ ਆਪਾਂ ਜੋ ਰეკਮੈਂਡ ਕਰਦੇ ਹਾਂ ਜੋ ਸਾਨੂੰ ਲੱਗਦਾ ਬਈ ਫੇਵਰੇਬਲ ਆਊਟਕਮਸ ਉਹਦੇ ਹੈਗੇ ਆ ਉਹ ਜੇ ਆਪਾਂ ਪਾਸ ਆਊਟ ਕੀਤੀ ਆ ਸਟਰੀਮ ਦਾ ਦੈਟਸ ਨਾਟ ਟੂ ਮਚ ਆਫ ਐਨ ਇਸ਼ੂ। ਸਟਰੀਮ ਦਾ ਇਸ਼ੂ not really an issue पर जो कंसीडरेशन करी दी स्ट्रीम की वो होंगी है भी आप जी आप अप्लाई करना चाहते कि फील्ड के सबजैक्ट के आप अपना ग्रैजुएशन या डिप्लोमा कॉलेज करिए। सो स्ट्रीम का कोई इशू नहीं। पास मार्क्स जड़े वी recommend and we look for clients that passed around about the 60% mark or above as an average for the overall +2 year. So ये देखिए तो वह करके बी थोड़ा केस अपना स्ट्रोंग हो जाता है डेमोनस्ट्रेट्स भी आप हुशियार स्टूडेंट्स या तो स्टडी करने आप हुशियार हाँ तो दैट्स आवर मेन मोटिव। ऑल्सो जे अपनी मार्क थोड़े घट भी हो जाते हैं कई बार हो जाता भी एक कोर्स एक सबजैक्ट तक करके अपनी ओवरऑल जी एवरेज है थोड़ी घट जाती होंगी है दैट्स ऑल्सो टेक इनटू कंसीडरेशन। कई बार अपने स्टूडेंट्स जे आप देखिए कई के वीजेज आए जिन्होंने ओवरऑल पास मार्क 50% से 55% से बट ਜਿਹੜੇ ਕੋਰ ਸਬਜੈਕਟ ਸੀਗੇ ਉਹਦੇ ਵਿੱਚ ਉਹਨਾਂ ਦੇ ਅੱਛੇ ਮਾਰਕਸ ਸੀਗੇ 65-70% ਵੀ ਆ ਗਏ ਤਾਂ ਆਈ ਥਿੰਕ ਇੱਕ ਜਾਂ 2 ਸਬਜੈਕਟ ਦਾ ਕਰਕੇ ਥੋੜੇ ਇਸ਼ੂ ਆ ਗਏ ਸੀਗੇ ਤਾਂ ਉਹਦਾ ਕਰਕੇ ਓਵਰਆਲ ਪਰਸੈਂਟੇਜ ਘੱਟ ਹੋ ਗਈ ਸੀਗੀ। ਬਟ ਅਗੇਨ ਐਸ ਲੌਂਗ ਐਜ਼ ਦੇयर इज़ ਅ ਰੀਜ਼ਨੇਬਲ ਐਕਸਪਲੇਨੇਸ਼ਨ ਐਂਡ ਤਾਂ ਆਪਾਂ ਐਕਸਪਲੇਨ ਕਰ ਸਕਦੇ ਹਾਂ ਵੀ ਇਹਦਾ ਕਾਹਤੋਂ ਇੰਨਾ ਘੱਟ ਆਇਆ ਬਈ ਓਵਰਆਲ ਪਰਸੈਂਟੇਜ ਮਾਰਕ ਕੀ ਕਾਹਤੋਂ ਘੱਟ ਆਏ ਆ ਤਾਂ ਉਹਦੇ ਨਾਲ ਆਪਾਂ ਐਕਸਪਲੇਨ ਵੀ ਕਰ ਸਕਦੇ ਹਾਂ ਵੀ ਜੇ ਕੋਈ ਮੌਜੂਦ ਤੇ ਅਸੀਂ ਕਾਫੀ ਅੱਛੇ ਕੀਤੇ ਆ ਤਾਂ ਉਹਦੇ ਪਰਸੈਂਟੇਜ ਮਾਰਕਸ ਡੀਟੇਲ ਕਰ ਸਕਦੇ ਹਾਂ ਤਾਂ ਉਹ ਜਦੋਂ ਆਪਾਂ ਆਪਣੀ ਪਿਪਸ ਆਫ ਸਟੱਡੀ ਆਊਟਲਾਈਨ ਕਰਦੇ ਹਾਂ ਉਹਦੇ ਵਿੱਚ ਐਕਸਪਲੇਨ ਕਰ ਸਕਦੇ ਹਾਂ। ਸੋ ਦੈਟਸ ਨਾਟ ਟੂ ਮਚ ਆਫ ਅ ਕੰਸਰਨ। ਸੋ ਜੇ 60% ਨਹੀਂ ਵੀ ਆਏ ਉਹ ਤਾਂ ਥੱਲੇ ਵੀ ਆਏ ਆ ਫਿਰ ਵੀ ਆਪਸ਼ਨਸ ਹੈਗੇ ਆ ਤਾਂ ਐਟ ਦ ਮੋਮੈਂਟ ਮੈਨੂੰ ਇਹ ਕਹਿਣ ਦਾ ਵੀ ਜ਼ਰੂਰਤ ਆ ਗਈ ਹੈ ਵੀ ਐਟ ਦ ਮੋਮੈਂਟ ਜੋ ਆਪਾਂ ਨੂੰ 2 ਚੀਜ਼ਾਂ ਜ਼ਰੂਰ ਆਪਾਂ ਨੂੰ ਦੇਖਣੀਆਂ ਪੈਂਦੀਆਂ ਹੁੰਦੀਆਂ ਜਦੋਂ ਆਪਾਂ ਰਿਕੁਆਇਰਮੈਂਟਸ ਦੇਖਦੇ ਹਾਂ। 2 ਤਰ੍ਹਾਂ ਦੇ ਰਿਕੁਆਇਰਮੈਂਟਸ ਹੁੰਦੇ ਇੱਕ ਤਾਂ ਜੋ ਇਨਫੋਰਮੇਸ਼ਨ ਮਿਲ ਰਹੀ ਹੁੰਦੀ ਆ ਉਹ ਕਾਲਜ ਦੇ ਰਿਕੁਆਇਰਮੈਂਟਸ ਕੀ ਆ that is different to जो अपन immigration ਦੀ requirements है। so ਇਹ ਜ਼ਰੂਰ ਆਪਣੇ ਧਿਆਨ 'ਚ ਰੱਖਣਾ 99% of the time ਇਹ ਜਿਹੜੇ ਆਪਣੇ ਕੁਆਲੀਫਿਕੇਸ਼ਨਸ ਕਾਲਜ ਦੇ ਹੁੰਦੇ ਤਾਂ ਇਮੀਗ੍ਰੇਸ਼ਨ ਹੁੰਦੇ ਆ ਸਿਮਿਲਰ ਹੁੰਦੇ ਆ ਬਟ ਕਈ ਵਾਰੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੁੰਦਾ ਕਰਕੇ ਆਪਾਂ ਨੂੰ ਇਹ ਧਿਆਨ ਨਾਲ ਤਾਂ ਚੇਤੇ ਨਾਲ ਰੱਖਣਾ ਪੈਂਦਾ ਹੁੰਦਾ ਵੀ ਜਿਹੜੇ ਕੈਨੇਡਾ ਦੇ ਇੰਟਰਨੈਸ਼ਨਲ ਸਟੂਡੈਂਟਸ ਆ ਤਾਂ ਜਿਹੜੇ ਪੜ੍ਹਨ ਆਉਂਦੇ ਕੈਨੇਡਾ ਨੂੰ ਉਹ ਇਕੱਲੇ ਇੰਡੀਆ ਤੋਂ ਨਹੀਂ ਆਉਂਦੇ ਹੁੰਦੇ। ਚਾਈਨਾ's got a very big student base ਜਿਹੜਾ ਜਾਂਦਾ ਸਟੱਡੀ ਕਰਨ ਨੂੰ ਤਾਂ ਆਪਾਂ ਮਿਡਲ ਈਸਟ ਨੂੰ ਵੀ ਦੇਖ ਲਈਏ ਯੂਰਪ 'ਚ ਵੀ ਦੇਖ ਲਈਏ ਤਾਂ ਈਸਟਰਨ ਏਸ਼ੀਆ 'ਚੋਂ ਵੀ ਦੇਖ ਲਈਏ ਤਾਂ ਉਹ ਕਾਫੀ ਸਟੂਡੈਂਟਸ ਜਾ ਰਹੇ ਆ ਤਾਂ ਉਹਨਾਂ ਦਾ ਕਰਕੇ ਕਈ ਵਾਰ ਰਿਕੁਆਇਰਮੈਂਟਸ ਜੋ ਕਾਲਜ ਵੱਲੋਂ ਹੁੰਦੇ ਆ ਆਪਣੇ ਕੋਰਸ ਲਈ ਪਰਟੀਕੂਲਰ ਕੋਰਸਿਸ ਦਾ ਸਬਜੈਕਟਸ ਲਈ ਉਹ ਕਈ ਵਾਰੀ ਉੱਪਰ ਥੱਲੇ ਹੁੰਦੇ ਆ ਕੰਪੇਅਰ ਟੂ ਦ ਇਮੀਗ੍ਰੇਸ਼ਨ ਰਿਕੁਆਇਰਮੈਂਟਸ ਕਰਕੇ ਹਰ ਕੰਟਰੀ ਲਈ ਇਮੀਗ੍ਰੇਸ਼ਨ ਰਿਕੁਆਇਰਮੈਂਟਸ ਥੋੜ੍ਹੀ ਅਲੱਗ ਕਈ ਵਾਰੀ ਹੋ ਜਾਂਦੀ ਹੁੰਦੀ ਆ। ਸੋ ਇਹ ਜ਼ਰੂਰ ਧਿਆਨ ਰੱਖਿਓ ਕਈ ਵਾਰੀ ਆਪਾਂ ਨੂੰ ਆਫਰ ਰਿਸੀਵ ਕਰਨ ਨੂੰ ਉਹਦੇ ਰਿਕੁਆਇਰਮੈਂਟਸ थोड़े डिफरेंट हो जाते हैं कई बार सौखे होंगे थोड़े तो इमीग्रेशन रिक्वायरमेंट्स थोड़े अलग होंगे तो रिमेंबर करना भी जो वीज़ा डिसीजन होना या स्टडी परमिट का डिसीजन होना वो इमीग्रेशन डिपार्टमेंट तो होना कॉलेज का
जो ਉਹਦਾ हैंड आ बहुत घट प्ले करता अदर दैन ਤੁਹਾਨੂੰ प्लेस मिल गया ਤਾਂ ਤੁਸੀਂ ਆਪਣੀ ਟਿਊਸ਼ਨ ਫੀਸ ਦੇਤੀ ਆ ਸੋ ਉਹ ਜ਼ਰੂਰ ਧਿਆਨ ਰੱਖਿਓ ਕਈ ਵਾਰੀ ਹੋ ਜਾਂਦਾ ਬਈ ਆਪਾਂ ਨੂੰ ਐਡ ਦਿਸ ਪੈਂਦੀ ਆ ਬਈ 5.5 ਜਾਂ 5 ਬੈਂਡ ਤੇ ਤੁਹਾਨੂੰ ਅਸੀਂ ਆਫਰ ਦੇ ਸਕਦੇ ਹਾਂ ਆਹ ਕਾਲਜ ਦੇ ਵਿੱਚ ਆਹ ਕੋਰਸ ਦੇ ਵਿੱਚ ਦੈਟਸ ਫਾਈਨ ਆਫਰ ਲੈਟਰ ਤਾਂ ਜ਼ਰੂਰ ਆ ਜੂਗੀ ਪਰ ਆਪਾਂ ਨੂੰ ਇਹ ਧਿਆਨ ਰੱਖਣਾ ਪੈਂਦਾ ਹੁੰਦਾ ਬਈ ਜਦੋਂ ਆਪਾਂ ਆਪਣਾ ਵੀਜ਼ਾ ਜਾਂ ਸਟੱਡੀ ਪਰਮਿਟ ਲਈ ਅਪਲਾਈ ਕਰਦੇ ਆਨਲਾਈਨ ਤਾਂ ਉਹ ਰਿਕੁਆਇਰਮੈਂਟਸ ਕੀ ਹੈ ਜਦੋਂ ਵੀਜ਼ਾ ਡਿਸੀਜਨ ਮੇਕਰ ਜਦੋਂ ਆਪਣੀ ਫਾਈਲ ਦੇਖਦਾ ਹੈ ਐਂਡ ਇਜ਼ ਗੋਇੰਗ ਥਰੂ ਇੰਡੀਵਿਜੂਅਲ ਪੁਆਇੰਟਸ ਤਾਂ ਉਹਨੂੰ ਕੀ ਚਾਹੀਦਾ ਹੁੰਦਾ ਤਾਂ ਉਹ ਕਿਹੜੇ ਕ੍ਰਾਈਟੀਰੀਆ ਦੇ ਹਿਸਾਬ ਨਾਲ ਆਪਣੀ ਫਾਈਲ ਨੂੰ ਦੇਖਦੇ ਤਾਂ ਤੀਜੀ ਗੱਲ ਆ ਜਾਂਦੀ ਹੈ ਜੇ ਆਪਾਂ ਫਾਈਨੈਂਸ਼ੀਅਲ ਸਾਈਡ 'ਤੇ ਦੇਖੀਏ SDS ਲਈ ਉਹਦੇ ਲਈ ਫੇਅਰਲੀ ਸਟ੍ਰੇਟ ਫੋਰਵਰਡ ਆ GIC ਖੋਲ੍ਹਣਾ ਪੈਂਦਾ ਹੁੰਦਾ ਜਿਹੜਾ $10,000 ਲਈ ਹੁੰਦਾ ਤਾਂ ਉਹ ਜੇ ਆਪਾਂ ਸਮਝ ਲਈਏ ਤਕਰੀਬਨ ਜੇ ਪੰਜਾਬੀ 'ਚ ਕਹਿ ਦਈਏ ਤਾਂ ਸਟੂਡੈਂਟ ਦੇ ਨਾਂ 'ਤੇ FD ਖੁੱਲ੍ਹ ਜਾਂਦੀ ਆ ਕੈਨੇਡਾ ਦੇ ਵਿੱਚ ਸੋ ਉਹਦੇ ਲਈ ਆਪਾਂ ਜਾਂ ਬੇਸਿਕ ਜੇ ਆਪਾਂ ਡਿਸਕ੍ਰਿਪਸ਼ਨ ਦੇ ਦਈਏ ਤਾਂ ਉਹਨੂੰ FD ਹੀ ਸਮਝ ਲਈਏ ਤਾਂ ਉਹਦਾ ਸ਼ੋ ਹੁੰਦਾ ਇਹ ਵੀ ਆਪਣੇ ਕੋਲ ਫੰਡਸ ਤਾਂ ਸੋਰਸ ਅਵੇਲੇਬਲ ਹੈਗਾ ਆ ਵੀ ਗਾਂ ਆਪਾਂ ਨੂੰ ਜਦੋਂ ਆਪਾਂ ਸਟੱਡੀ ਕਰਨ ਜਾਂਦੇ ਹਾਂ ਕੈਨੇਡਾ ਦੇ ਵਿੱਚ ਤਾਂ ਆਪਣੇ ਕੋਲ ਫਾਈਨੈਂਸ਼ੀਅਲ ਸੋਰਸ ਹੈਗਾ ਆ ਜਿੱਥੇ ਆਪਾਂ ਨੂੰ ਲੋੜ ਪਵੇ ਜਾਂ ਰੈਂਟ ਜਾਂ ਆਪਾਂ ਨੂੰ ਖਾਣ ਦਾ ਜਾਂ ਟਿਊਸ਼ਨ ਫੀਸ ਵੀ ਜੇ ਗਾਂ ਦੀ ਦੇਣੀ ਹੋਵੇ ਤਾਂ ਆਪਣੇ ਕੋਲ ਐਟ ਦੈਟ ਟਾਈਮ ਆਪਣੇ ਕੋਲ ਹੈ ਨਹੀਂ ਤਾਂ ਆਪਾਂ ਉਹਦੇ 'ਚੋਂ ਕੱਢ ਕੇ ਆਪਾਂ ਕੰਟਰੀਬਿਊਟ ਕਰ ਸਕਦੇ ਹਾਂ So in total, I think it works out to $10,175, which is for example, Scotia Bank ਦੀ ਜਾਂ ICICI Bank ਦੀ ਫੀਸ ਪਾ ਕੇ ਤਾਂ ਐਡਮਿਨ ਫੀਸ ਤਾਂ ਸਾਰਾ ਕੁਝ ਪਾ ਕੇ $10,175 ਬਣਦੇ ਹੁੰਦੇ ਆ ਤਾਂ ਜਿਹਦੇ ਵਿੱਚੋਂ $10,000 ਦੀ GIC ਖੋਲ੍ਹੀ ਦੀ ਹੁੰਦੀ ਹੈ ਤਾਂ pretty much ਬਹੁਤ ਆਹੀ ਆ ਜਿਹੜੇ ਡਾਕੂਮੈਂਟੇਸ਼ਨ ਦੇ ਹਿਸਾਬ ਨਾਲ ਆਪਾਂ ਨੂੰ ਰਿਕੁਆਇਰਮੈਂਟਸ ਲੋੜ ਆ So IELTS or English requirement undergraduate ਲਈ ਜਿਹੜੀ ਆ 6 bands overall, nothing lower than 6. Again, we need to make sure we're passed out in 2018 approximately for +2. ਤਾਂ ਉਹਦੇ ਮਾਰਕਸ ਵੀ ਅੱਛੇ ਤਕਰੀਬਨ ਹੋਣੇ ਚਾਹੀਦੇ 60% or above is recommended ਪਰ ਜੇ ਥੋੜ੍ਹੇ ਘੱਟ ਵੀ ਆਏ ਆ ਤਾਂ as long as ਆਪਣੇ ਜਿਹੜੇ ਕੋਰ ਏਰੀਆ ਜਾਂ ਕੋਰ ਸਬਜੈਕਟ ਆ ਉਹਦੇ ਵਿੱਚ ਮਾਰਕਸ ਆਪਣੇ ਅੱਛੇ ਆਏ ਆ then that's okay. ਤਾਂ ਤੀਜੀ ਹੁੰਦੀ ਫਾਈਨੈਂਸ਼ੀਅਲ ਜਿਹੜੀ GIC ਆਪਾਂ ਨੂੰ ਦਿਖਾਉਣੀ ਪੈਂਦੀ ਆ ਫਾਈਨੈਂਸ਼ੀਅਲ ਸਾਈਡ ਤੋਂ ਤਾਂ ਦੈਟਸ ਪ੍ਰੀਟੀ ਮੱਚ ਅਬਾਊਟ ਇਟ ਤਾਂ ਇਹਦੇ ਬੈਕ 'ਤੇ ਆਪਾਂ ਨੂੰ ਆਫਰ ਵੀ ਆ ਜਾਂਦੀ ਆ ਤਾਂ ਆਪਣੇ ਫਿਰ ਵੀਜ਼ਾ ਪ੍ਰੋਸੈਸ ਦਾ ਡਾਕੂਮੈਂਟੇਸ਼ਨ ਇੱਦਾਂ ਸਟਾਰਟ ਹੋ ਜਾਂਦੇ ਆ ਤਾਂ ਜੇ ਆਪਾਂ ਪੋਸਟ ਗ੍ਰੈਜੂਏਸ਼ਨ ਦੀ ਗੱਲ ਕਰੀਏ ਵੈਰੀ ਸਿਮਿਲਰ ਕੋਈ ਨਾ ਫਰਕ ਨਹੀਂ ਪੈਂਦਾ ਮੇਨ ਏਰੀਆ ਆਫ ਡਿਫਰੈਂਸ ਪਾਸ ਆਊਟ ਦਾ ਥੋੜ੍ਹਾ ਜਿਹਾ ਲੀਵੇ ਮਿਲ ਜਾਂਦੀ ਹੈ ਵੀ 2 ਸਾਲ ਦਾ ਫਰਕ ਪੈ ਜਾਂਦਾ ਹੋਰ ਸੋ 2016 2017 ਦਾ ਵੀ ਆਪਾਂ ਰਿਜ਼ਲਟਸ ਕਾਫੀ ਅੱਛੇ ਆਏ ਆ ਬਟ ਬੇਅਰਿੰਗ ਇਨ ਮਾਈਂਡ ਆਪਾਂ ਨੂੰ ਦਿਖਾਉਣਾ ਪੈਂਦਾ ਹੁੰਦਾ ਵੀ ਆਪਾਂ ਗ੍ਰੈਜੂਏਸ਼ਨ ਤੋਂ ਬਾਅਦ ਆਪਾਂ ਕੁਛ ਕੀਤਾ ਕਿਹੜਾ ਕੰਮ ਕੀਤਾ ਆ ਕੀ ਕਰਦੇ ਸੀਗੇ obviously ਪੈਂਡੈਮਿਕ ਦਾ ਵੀ ਵਿੱਚ ਆ ਜਾਂਦਾ ਥੋੜ੍ਹੇ ਚਿਰ ਬਟ obviously we need to show that we've been either in employment ਜਾਂ ਹੋਰ ਸਟੱਡੀ ਕਰ ਰਹੇ ਹਾਂ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਇੱਥੇ ਕੀਤਾ ਕੋਈ ਜਾਂ ਆਪਾਂ ਜੋ ਵੀ ਹੈ ਆਪਾਂ ਨੂੰ ਦਿਖਾਉਣਾ ਪੈਂਦਾ ਉਹਦਾ ਕਰਕੇ ਆਪਾਂ ਨੂੰ ਥੋੜ੍ਹੀ ਗੈਪ ਆਪਣੀ ਹੋਰ ਚੱਲ ਜਾਂਦੀ ਆ ਫਾਈਨੈਂਸ਼ੀਅਲ ਰਿਕੁਆਇਰਮੈਂਟ ਜਿਹੜੀ ਆ GIC ਤਾਂ ਐਗਜ਼ੈਕਟਲੀ ਦ ਸੇਮ ਉਹ ਚੇਂਜ ਨਹੀਂ ਹੁੰਦੀ ਜਿਹੜੀ IELTS ਰਿਕੁਆਇਰਮੈਂਟ ਆ ਉਹ ਥੋੜ੍ਹੀ ਚੇਂਜ ਹੋ ਜਾਂਦੀ ਆ ਜਿਹੜੀ ਕੋਰਸ ਰਿਕੁਆਇਰਮੈਂਟਸ ਹੋ ਜਾਂਦੇ ਆ ਤਾਂ ਉਹਦੇ ਲਈ ਲੋਟ ਆਫ ਯੂਨੀਵਰਸਿਟੀਜ਼ ਐਂਡ ਕਾਲਜਿਸ ਇਨ ਕੈਨੇਡਾ ਪ੍ਰੈਫਰ ਕਰਦੇ ਆ 6.5 ਤਾਂ ਕੋਈ 6 ਤੋਂ ਥੱਲੇ ਕੋਈ ਬੈਂਡ ਨਾ ਆਇਆ ਹੋਵੇ ਸੋ ਇਹ ਬਸ ਪੋਸਟ ਗ੍ਰੈਜੂਏਸ਼ਨ ਦਾ ਅੰਡਰ ਗ੍ਰੈਜੂਏਟ ਦਾ ਆਹੀ ਦੋ ਚੀਜ਼ਾਂ ਦਾ ਫਰਕ ਆ ਨਥਿੰਗ ਮੇਜਰ ਤਾਂ ਪ੍ਰੋਸੈਸ ਬਹੁਤ ਸਟ੍ਰੇਟ ਫੋਰਵਰਡ ਹੈ ਤਾਂ ਈਜ਼ੀ ਆ ਡਾਕੂਮੈਂਟੇਸ਼ਨ ਵਾਈਜ਼ ਤਾਂ ਇਹਦੇ ਰਿਜ਼ਲਟਸ ਵੀ ਜੋ ਆਪਾਂ ਦੇਖਿਆ ਕੈਨੇਡਾ ਦੇ ਬਹੁਤ ਅੱਛੇ ਆ ਰਹੇ ਆ particularly with the SDS route ਹੁਣ ਜਿਹੜੀ ਗੱਲ ਕਰੀਏ ਆਪਾਂ ਜੇ ਨਾਨ SDS route ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਪ੍ਰੋਸੀਜਰ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਜਿੱਦਾਂ SDS ਦੀ ਗੱਲ ਕੀਤੀ ਸੀ ਆਪਾਂ ਤਾਂ ਉਹਦੇ ਵਿੱਚ ਆਪਾਂ ਨੂੰ ਐਕਸਪੈਕਟੇਸ਼ਨ ਹੁੰਦੀ ਆ ਪ੍ਰੀ ਪੈਂਡੈਮਿਕ ਤੋਂ ਪਹਿਲਾਂ ਤਕਰੀਬਨ 3 ਮਹੀਨੇ ਦੇ ਵਿੱਚ ਆਪਾਂ ਡਿਸੀਜਨ ਅਪਲਾਈ ਕੀਤੇ ਨੂੰ ਤਾਂ ਜਵਾਬ ਆਉਣ ਨੂੰ 3 ਮਹੀਨੇ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਹੁੰਦਾ ਸੀਗਾ ਤਾਂ ਆਪਾਂ ਨੂੰ ਸਟੱਡੀ ਪਰਮਿਟ ਮਿਲ ਜਾਂਦਾ ਹੁੰਦਾ ਸੀਗਾ ਤਾਂ ਜੇ ਆਪਾਂ ਨਾਨ SDS ਦੀ ਗੱਲ ਕਰੀਏ ਤਾਂ ਉਹਦਾ ਉਹਨਾਂ ਨੇ ਦਿੱਤਾ ਸੀਗਾ ਵੀ ਟਾਈਮ ਐਕਸਪੈਕਟੇਸ਼ਨ obviously from time of submission ਤਾਂ up to 6 months ਲੱਗ ਸਕਦੇ ਸੀਗੇ ਪਰ ਜੋ ਹੁਣ ਸਰਕਮਸਟੈਂਸਿਸ ਤਾਂ ਸਿਚੁਏਸ਼ਨ ਚੱਲ ਰਿਹਾ ਵਿਦ ਦ ਪੈਂਡੈਮਿਕ ਟਾਈਮ ਸਕੇਲਸ ਆਰ ਪ੍ਰੀਟੀ ਮੱਚ ਅਪ ਐਂਡ ਡਾਊਨ SDS ਨੂੰ ਹੀ ਕਾਫੀ ਟਾਈਮ ਲੱਗੀ ਜਾਂਦਾ ਕਿ ਵੀ ਉਹਨੂੰ ਵੀ ਕਈ ਸਟੂਡੈਂਟਸ ਦੇ 6 ਮਹੀਨੇ ਦੇ ਹਜੇ ਡਿਸੀਜਨ ਪੈਂਡਿੰਗ ਹੈ ਤਾਂ ਨਾਨ SDS ਦਾ obviously it takes a bit longer ਪਰ ਅਸੀਂ ਤਾਂ ਇੰਨਾ ਫੇਵਰ ਦੇ ਨੇਗੇ ਨਾਨ SDS ਦੇ ਵਿੱਚ ਕਰਕੇ ਅ ਲੋਟ ਆਫ ਦ ਟਾਈਮ
अपने स्टूडेंट्स नूं तां अपने क्लाइंट्स नूं ये लगदा भी ये सौखा रूट आ, कोई नहीं IELTS नहीं आई तां नॉन SDS पा दिंदे आ। बट ये वेयर रिमाइंड करना चाहिए होंगे बई नॉन SDS इज़ नॉट द फेवरेट रूट, इस करके ही SDS तो उन्होंने कढ़िया सीगा बई फेवरेट रूट आ स्टूडेंट्स लिए, तो उन्होंने प्रोसैसिंग लिए भी सौखा आ, तो वो आपां नूं एडवांटेजिस बहुत है। पर कई बारी आपां नूं कोई ऑप्शन नहीं होंगी नॉन SDS पाना होंदा पैना पैंदा बई जां अपनी इंग्लिश रिक्वायरमेंट नहीं मीट हो रही, जां अपना गैप थोड़ा जिहा अनएक्सप्लेनेबल है, जां आपां नूं फॉर इंस्टेंस परसेंटेज मार्क्स ओवरऑल थोड़े घट आ, जो डिसीजन नहीं फेवरेबल आया, आप अप्लाई कर चुके हैं तो अपना स्टडी पेमेंट रिफ्यूज़ आ गया। ये लिए आपां फिर ऑप्शन नहीं होंगे भी SDS नॉन SDS के ही पाना पैंदा। नाउ फॉर दीज रीजनस वी हैव टू टेक द नॉन SDS रूट। मैं पहले एक्सप्लेन कर देना तो फिर मैं थोड़ा दसूँगा भी साढ़े लिए फेवरेट का तो नेगा। सो जो अपन नॉन SDS लिए करना पैंदा होंदा मेन थिंग डिफरेंस ये IELTS का जे साढ़े को क्लाइंट आवे असीं यही कहते होंगे भी IELTS का तकरीबन 6 बैंड ही असीं मंगी देंगे आ, क्योंकि जे स्टूडेंट कहे भी नहीं साढ़े मार्क्स नहीं घट आए, साडा फर्स्ट रिकमेंडेशन ये होंदा भी IELTS द्वारा कर लो जां PT द्वारा कर लो, भावें असीं नॉन SDS पाउण लगे हैं। ओहदा मैं एक्सप्लेनेशन तुहानूं थोड़ी जी दे देना। बट दी SDS रिक्वायरमेंट द इंग्लिश रिक्वायरमेंट स्टिल देयर, पर थोड़ी लीनियंसी मिल जाती है। 5.5 से भी नॉन SDS के वीज़े आ सकते हैं, तो आ भी रहे आ फॉर सर्टन स्टूडेंट्स। ਉਹਦੇ ਨਾਲ ਜਿਹੜੀ ਪਾਸ ਆਊਟ ਮਾਰਕਸ ਆ दैट बिकम्स ਈਵਨ ਮੋਰ ਇੰਪੋਰਟੈਂਟ। ਸੋ ਜਿੱਦਾਂ ਜੇ ਆਪਣੇ IELTS ਦੇ ਮਾਰਕਸ ਥੋੜ੍ਹੇ ਘੱਟ ਆਏ ਆ, ਇੱਕ 'ਚੋਂ 5.5 ਆਏ, 2 'ਚੋਂ 5.5 ਆਏ, ਪਰ ਓਵਰਆਲ 6.6 ਬੈਂਡਸ ਆਏ ਆ ਫॉर ਅੰਡਰ ਗ੍ਰੈਜੂਏਟਸ, ਤਾਂ ਆਪਣੀ ਪਾਸ ਆਊਟ ਮਾਰਕ ਜੇ 70% ਆ 75% ਆ ਫॉर +2 ਉਹ ਥੋੜ੍ਹੇ ਬੈਲੈਂਸ ਮੁੜ ਕੇ ਈਵਨ ਆ ਜਾਂਦਾ। So in those circumstances it's okay to do the non-SDS route। ਤਾਂ ਦੂਜੀ ਗੱਲ ਆ ਜਾਂਦੀ ਜਦੋਂ ਆਪਾਂ ਫਾਈਨੈਂਸ਼ੀਅਲ ਡਾਕੂਮੈਂਟੇਸ਼ਨ ਦਿਖਾਉਣਾ ਪੈਂਦਾ ਹੁੰਦਾ, ਤਾਂ ਅਸੀਂ ਫਿਰ ਵੀ ਆਪਣੇ ਸਟੂਡੈਂਟਸ ਨੂੰ ਰეკਮੈਂਡ ਕਰਦੇ ਹਾਂ ਵੀ GIC ਫਿਰ ਵੀ ਖਿਲਾਓ। It just shows good intent, it helps make our file a bit better, and it looks a bit more noteworthy, but genuine ਲੱਗਦੀ ਹੈ ਵੀ ਆਪਾਂ ਸਟੱਡੀ ਕਰਨ ਨੂੰ ਤਿਆਰ ਹਾਂ, ਤਾਂ we're very eager to do it। ਤਾਂ GIC ਅਸੀਂ ਤਾਂ ਸਟੂਡੈਂਟ ਨੂੰ ਹਰ ਵੇਲੇ ਕਹੀਦਾ ਹੁੰਦਾ ਭਾਵੇਂ ਨੌਨ SDS ਪਾਉਣਾ GIC ਜ਼ਰੂਰ ਖਿਲਾਓ, ਤਾਂ ਆਪਣੇ ਨਾਂ ਦੇ ਤਕਰੀਬਨ ਬੈਨੀਫਿਟ ਇਹ ਹੈ ਵੀ FD ਹੀ ਬਣ ਜਾਂਦੀ ਹੈ, ਤਾਂ ਇਮੀਗ੍ਰੇਸ਼ਨ ਆਫਿਸਰ ਨੂੰ ਇਹ ਦੱਸਦਾ ਵੀ ਫਾਈਨੈਂਸ਼ੀਅਲ ਰਿਸੋਰਸ ਹੈਗੇ ਆ। ਤਾਂ ਦੂਜੀ ਹੁੰਦੀ ਵੀ ਨੌਨ SDS ਦੇ ਵਿੱਚ ਇਹਨੂੰ ਥੋੜ੍ਹੇ ਹੋਰ ਡੀਟੇਲਸ ਐਕਸਪਲੇਨ ਕਰਨਾ ਪੈਂਦਾ ਹੁੰਦਾ। ਸੋ ਉਹਦੇ ਲਈ ਅਸੀਂ ਹਰ ਵਾਰੀ ਸਟੂਡੈਂਟਸ ਨੂੰ ਇਹ ਦੱਸਦੇ ਹੁੰਦੇ ਹਾਂ ਵੀ ਜੋ ਆਪਣੀ ਫੈਮਿਲੀ ਇਨਕਮ ਹੈਗੀ ਆ ਉਹ ਵੀ ਸ਼ੋਅ ਕਰਨੀ ਪੈਂਦੀ ਹੁੰਦੀ ਆ। ਸੋ ਆਪਣੇ ਮਾਂ ਪਿਓ ਦੀ ਇਨਕਮ ਜੋ ਹੈਗੀ ਆ, ਸੋ ਇਫ ਦ ਪ੍ਰੋਫੈਸ਼ਨਲਸ ਬਿਜ਼ਨਸ ਓਨਰਸ ਉਹਦੀ ITRs ਆਰਟੀਕਲਸ ਆਫ ਇਨਕੋਰਪੋਰੇਸ਼ਨ ਵੀ ਆਪਣੀ ਕੰਪਨੀ ਰਜਿਸਟਰਡ ਆ, ਉਹਦੇ ਰਿਟਰਨਸ ਜੇ ਫਾਈਲ ਕੀਤੇ ਆ ਫॉर द ਲਾਸਟ 3 ਈਅਰਸ, ਤਾਂ ਉਹਦੇ ਕਰੰਟ ਅਕਾਊਂਟ ਬੈਂਕ ਅਕਾਊਂਟਸ ਉਹ ਸਾਰੇ ਦਿਖਾਉਣੇ ਪੈਂਦੇ ਹੁੰਦੇ ਆ। ਤਾਂ ਆਪਾਂ ਨੂੰ ਇੱਕ ਚੀਜ਼ ਹੋਰ ਵੀ ਦਿਖਾਉਣੀ ਪੈਂਦੀ ਹੁੰਦੀ ਹੈ, ਜੇ ਆਪਾਂ 90% ਜੇ ਆਪਾਂ ਫਾਰਮਿੰਗ ਬੈਕਗਰਾਊਂਡ ਤੋਂ ਐਗਰੀਕਲਚਰ ਬੈਕਗਰਾਊਂਡ ਤੋਂ ਆ, ਤਾਂ ਉਹਦੇ ਲਈ ਸਾਨੂੰ ਪਤਾ ਹੈ ਵੀ ITR ਤਾਂ ਨਹੀਂ ਦੇਣੀ ਪੈਂਦੀ ਹੁੰਦੀ, ਬਟ ਵੀ ਸਟਿਲ ਡੂ ਇਟ। ITR ਫਾਈਲ ਕਰ ਦਿਓ, ਕਾਫੀ ਟੈਕਸ ਦਾ ਪੈਂਦਾ ਨਹੀਂਗਾ, ਬਟ ਵੀ ਕੈਨ ਸ਼ੋ J ਫੋਰਮਸ, ਤਾਂ ਇਨਕਮ ਇੱਦਾਂ ਜੋ ਵੀ ਆਪਾਂ ਨੂੰ ਆਈ ਆ। ਤਾਂ ਆਪਾਂ ਇਹ ਵੀ ਰეკਮੈਂਡ ਕਰਦੇ ਹੁੰਦੇ ਹਾਂ ਵੀ ਜੇ ਆਪਣੇ ਨਾਂ 'ਤੇ ਜਿੰਨੀ ਵੀ ਜ਼ਮੀਨ ਹੈਗੀ ਆ ਜਾਂ ਠੇਕੇ 'ਤੇ ਲਈ ਆ, all that we make sure we've got that in written documentary evidence, and ਉਹ ਵੀ ਆਪਾਂ ਇੰਕਲੂਡ ਕਰਦੇ ਹੁੰਦੇ ਹਾਂ। ਸੋ ਜੋ ਆਪਾਂ ਨੂੰ ਨੌਨ SDS ਦੇ ਵਿੱਚ ਇਹ ਆ ਜਾਂਦਾ ਹੁੰਦਾ ਵੀ ਆਪਾਂ ਨੂੰ ਜੋ ਡਾਕੂਮੈਂਟਸ ਆ ਆਪਾਂ ਨੂੰ ਜ਼ਿਆਦਾ ਦੇਣੇ ਪੈਂਦੇ ਆ ਟੂ ਬੇਸਿਕਲੀ ਐਕਸਪਲੇਨ ਇਨ ਬਿਟ ਮੋਰ ਡੀਟੇਲ ਵੀ ਅਸੀਂ ਸਾਡੇ ਕੋਲ ਸਾਰੇ ਰਿਸੋਰਸ ਹੈਗੇ ਆ ਕੱਲ੍ਹ ਨੂੰ। ਤਾਂ ਤੀਜੀ ਗੱਲ ਆ ਜਾਂਦੀ ਆ ਜਿਹੜੀ ਆਪਾਂ ਹੁਣ ਆਫਰ ਦੀ ਆਈ ਨਹੀਂ, ਆਫਰ ਦਾ ਵੀ ਰਿਕੁਆਇਰਮੈਂਟਸ ਸੈਪਰੇਟ ਹੁੰਦਾ ਟੂ ਇਮੀਗ੍ਰੇਸ਼ਨ, ਸੋ ਦੈਟਸ ਨਾਟ ਬੀ ਟੂ ਮਚ ਪ੍ਰੋਬਲਮ। ਅਗੇਨ ਸਟ੍ਰੇਟ ਫੋਰਵਰਡ ਆ ਅੰਡਰ ਗ੍ਰੈਜੂਏਟ ਲਈ exactly the same, IELTS requirement 6.5, ਤਾਂ ਨੌਨ SDS ਵਿੱਚ ਨਹੀਂ ਆਪਾਂ ਨੂੰ ਮਿਲੇ, ਨੌਨ SDS ਵਿੱਚ ਥੋੜ੍ਹੇ ਚੱਲ ਜਾਂਦਾ ਹੁੰਦਾ। percentage marks again for your pass out ਜੇ 60% ਆ ਤਾਂ ਬਹੁਤ ਵਧੀਆ ਆ, ਜੇ ਤੋਂ ਥੱਲੇ ਆਉਂਦੇ again it has a bit of an effect on our application। ਤਾਂ financial requirements ਜਿੱਦਾਂ ਮੈਂ ਐਕਸਪਲੇਨ ਕੀਤਾ ਆ for undergraduate pretty much similar। ਜੋ ਫਰਕ ਪੈਂਦਾ ਹੁੰਦਾ ਜੋ ਆਪਣੀ ਕੋਰਸ ਦੀ ਫੀਸ ਜਾਣੀ ਹੁੰਦੀ ਆ ਉਹ ਥੋੜ੍ਹੇ ਉੱਤੇ ਥੱਲੇ ਹੋ ਜਾਂਦਾ ਹੁੰਦਾ ਕੰਪੇਅਰ ਟੂ undergraduates to post graduates। बट प्रोसीजर बहुत सिमिलर है, तो बहुत स्ट्रेट फॉरवर्ड है। तो अगेन ਜਿਹੜੀ ਰੀਜ਼ਨ ਸਾਨੂੰ ਪ੍ਰੈਫਰੈਂਸ ਨਹੀਂ ਇਹਦਾ ਇਹ ਨਹੀਂ ਕਰਕੇ ਬਈ ਪੇਪਰ ਵਰਕ ਬਹੁਤ ਜ਼ਿਆਦਾ ਹੋ ਗਿਆ ਜਾਂ ਇੱਦਾਂ ਆ ਜਾਂ ਇੱਦਾਂ ਆ। ਦ ਮੇਨ ਰੀਜ਼ਨ ਬੀਇੰਗ ਜੋ ਪ੍ਰੈਫਰਡ ਰੂਟ ਆ ਉਹ SDS ਆ ਇਮੀਗ੍ਰੇਸ਼ਨ ਵਾਲਿਆਂ ਨੂੰ, ਤਾਂ ਜਿਹੜੀ ਨਾਟ ਪ੍ਰੈਫਰਡ ਆ ਉਹ ਹੈਗੀ ਨੌਨ SDS। ਸੋ ਅ ਲੋਟ ਆਫ ਆਰ ਕਲਾਇੰਟਸ ਜਿਹੜੇ ਆਉਂਦੇ ਹੁੰਦੇ ਆ ਉਹਨਾਂ ਨੂੰ ਇਹ ਲੱਗਦਾ ਹੁੰਦਾ ਬਈ ਕੋਈ IELTS ਨਹੀਂ ਆਈ ਤਾਂ ਅਸੀਂ ਨੌਨ SDS ਪਾ ਦਿੰਦੇ ਹਾਂ, ਕੋਈ ਨਹੀਂ
ਤਾਂ ਸਾਨੂੰ ਥੋੜ੍ਹੇ ਐਕਸਪਲੇਨ ਇਹ ਕਰਨਾ ਪੈਂਦਾ ਹੁੰਦਾ ਬਈ ਆਪਾਂ ਨੂੰ ਫਾਇਦਾ ਆ ਬਈ ਜੇ ਆਪਾਂ ਮਹੀਨਾ ਹੋਰ ਲਾ ਲਈਏ 2 ਮਹੀਨੇ ਹੋਰ ਲੱਗ ਜੂਗੇ ਪਰ IELTS ਦੁਆਰਾ ਕਰ ਲਈਏ ਕਰਕੇ ਨੰਬਰ 1 ਇਟਸ ਸਟ੍ਰੇਟ ਫੋਰਵਰਡ ਜੋ ਡਾਕੂਮੈਂਟੇਸ਼ਨ ਆਪਾਂ ਨੂੰ ਦਿਖਾਉਣਾ ਪੈਂਦਾ ਥੋੜ੍ਹੇ ਘੱਟ ਆ ਤਾਂ ਦੂਜਾ ਪੁਆਇੰਟ ਇਹ ਆ ਬਈ ਇਮੀਗ੍ਰੇਸ਼ਨ ਰਿਜ਼ਲਟਸ ਲਈ ਬਹੁਤ ਅੱਛਾ ਹੈ SDS 'ਚ ਪਾਉਣ ਨੂੰ ਬਟ ਫॉर ऑब्वियस ਰੀਜ਼ਨ ਜਿੱਦਾਂ ਮੈਂ ਮੈਂਸ਼ਨ ਕੀਤਾ ਸੀਗਾ ਜਿੱਦਾਂ ਆਪਣੀ ਰਿਜੈਕਸ਼ਨ ਅੱਗੇ ਆ ਗਈ ਆ ਜਾਂ ਕੋਈ ਹੋਰ ਰੀਜ਼ਨਸ ਆਪਾਂ ਨੂੰ non SDS 'ਚ ਕਰਨਾ ਪੈਂਦਾ ਉਹਦੇ ਲਈ ਅਸੀਂ ਵੀ ਹੈਪੀ ਵਿਦ ਦ ਸਟੂਡੈਂਟ ਆਪਾਂ ਬੈਠ ਕੇ ਆਪਾਂ ਕਰ ਲਈ ਦੀ ਹੁੰਦੀ ਤਾਂ ਕਰਦੇ ਹੁੰਦੇ ਆ ਤਾਂ ਮੇਨ ਇਸ਼ੂ ਜੋ ਅਸੀਂ ਫਾਈਂਡ ਕੀਤਾ ਆ non SDS ਲਈ ਆਈ ਹੋ ਜਾਂਦਾ ਬਈ IELTS ਦੇ ਮਾਰਕਸ ਨਹੀਂ ਅੱਛੇ ਆਏ ਜੇ ਗੈਪ ਥੋੜ੍ਹੇ ਜ਼ਿਆਦਾ ਹੋ ਗਿਆ ਤਾਂ ਅਸੀਂ ਰეკਮੈਂਡ ਫਿਰ ਇਹੀ ਕਰੀਦਾ ਜੇ ਗੈਪ ਕੋਈ ਨਹੀਂ ਇਟਸ ਗੈਪ ਦਾ ਇਹ ਨਹੀਂ ਮਤਲਬ ਹੁੰਦਾ ਵੀ ਨੈਗੇਟਿਵ ਇਫੈਕਟ ਪੈ ਗਿਆ ਇਹਦਾ ਜੇ ਆਪਾਂ ਐਕਸਪਲੇਨੇਸ਼ਨ ਦੇ ਦਈਏ ਵੀ ਆਪਾਂ ਕੀ ਕੀਤਾ ਸੀਗਾ ਫੋਰ ਇੰਸਟੈਂਸ ਆਪਾਂ ਕੰਮ ਕੀਤਾ ਆ ਜਾਂ ਆਪਾਂ ਹੋਰ ਸਟੱਡੀ ਇਨ ਲਾਈਨ ਕੀਤੀ ਆ as long as it's provable the documentation evidence ਹੈਗਾ ਆ it's not such a negative impact on our application ਕਈ ਵਾਰੀ ਆਪਾਂ ਡਰ ਜਾਂਦੇ ਹਾਂ ਵੀ 3 ਸਾਲ ਦਾ ਦਿਖਾਓਗੇ ਕੀ ਕੀਤਾ ਅਤੇ ਜਦੋਂ ਸਟੂਡੈਂਟ ਨਾਲ ਗੱਲ ਕਰੀ ਦੀ ਹੁੰਦੀ ਆ ਉਹ ਕਹਿੰਦੇ ਵੀ ਨਹੀਂ ਮੈਂ ਆਹ ਕੋਰਸ ਕਰਦਾ ਸੀਗਾ ਤਾਂ ਜਾਂ ਕਰਦੀ ਸੀਗੀ ਤਾਂ ਮੈਂ ਆਹ ਕੁਆਲੀਫਿਕੇਸ਼ਨ ਮਿਲਿਆ ਜਾਂ ਮੈਂ ਇੱਥੇ ਕੰਮ ਕਰਦੇ ਸੀਗੇ ਅਸੀਂ ਸਾਲ ਅਸੀਂ ਇੱਥੇ ਲਾਇਆ ਸੀਗਾ ਬਟ as long as you can prove it ਤਾਂ ਆਪਾਂ ਨੂੰ ਰੈਫਰੈਂਸ ਲੈਟਰ ਮਿਲ ਜਾਂਦੀ ਆ ਇੰਪਲੋਇਮੈਂਟ ਰੈਫਰੈਂਸ ਲੈਟਰ ਮਿਲ ਜਾਂਦੀ ਆ ਓਬਵੀਅਸਲੀ ਜੇ ਆਪਾਂ ਨੂੰ ਤਨਖਾਹ ਮਿਲਦੀ ਹੁੰਦੀ ਹੈ ਕਿ ਵੀ ਬੈਂਕ 'ਚ ਆਉਂਦੀ ਰਹੀ ਆ ਜਾਂ ਪੇ ਸਲਿੱਪਾਂ ਹੁੰਦੀਆਂ as long as it's provable it's not such a negative effect ਇਸ਼ੂ ਆ ਜਾਂਦਾ ਜਦੋਂ ਵੰਸ ਅਗੇਨ ਜਦੋਂ ਸਟੂਡੈਂਟਸ ਕਹਿੰਦੇ ਆ ਬਈ ਸਾਡੇ ਬੈਂਡ ਕਰਕੇ ਬਈ ਸਾਨੂੰ ਇੱਕ 'ਚੋਂ 5.5 ਆ ਗਿਆ ਤਾਂ ਅਸੀਂ ਐਡ ਦੇਖੀ ਸੀਗੀ ਬਈ ਇੱਦਾਂ ਹੋ ਜਾਂਦਾ that's fine but for us we tend not to take those cases ਅਸੀਂ ਸਲਾਹ ਇਹ ਦੇ ਦਿੱਤੀ ਵੀ IELTS ਜਾਂ PTE ਦੁਆਰਾ ਕਰ ਲਓ ਤਾਂ ਜੇ ਸਟੂਡੈਂਟਸ ਐਡਮਟ ਹੁੰਦੇ ਵੀ ਨਹੀਂ ਸਾਡੇ ਕੋਲ ਹੋਣੀ ਨਹੀਂ ਜਾਂ ਇੱਦਾਂ ਨਹੀਂ ਅਸੀਂ ਟੈਂਡ ਆਫ ਸੁਜੈਸ਼ਨ ਇਹ ਦਿੰਦੇ ਹੁੰਦੇ ਆ ਬਈ ਅਨਫੋਰਚੂਨੇਟਲੀ ਵੀ ਕੈਨ ਨਾਟ continue with your application ਇਸੇ ਕਰਕੇ ਆਪਾਂ ਬਾਹਰ ਜਾਣਾ ਚਾਹੁੰਦੇ ਹਾਂ ਸਟੱਡੀ ਕਰਨ ਨੂੰ ਜਾਣਾ ਚਾਹੁੰਦੇ ਹਾਂ ਸੋ ਸਟੱਡੀ ਕਰਨ ਲਈ ਆਪਾਂ ਜੇ ਪਹਿਲਾਂ ਹੀ ਆਪਾਂ ਕੋਰਨਰਸ ਕੱਟ ਕਰਨ ਲੱਗ ਪਈਏ ਵੀ ਨਾ ਮੈਂ ਮਿਹਨਤ ਨਹੀਂ ਕਰਨੀ ਬੇਸਿਕਲੀ ਇੱਥੇ ਆ ਜਾਂਦੀ ਮਿਹਨਤ ਕਰਨੀ ਮੁਸ਼ਕਿਲ ਹੋ ਗਈ ਵੀ ਮੈਂ IELTS ਨਹੀਂ ਦੁਆਰਾ ਕਰਨਾ ਫਿਰ ਉੱਥੇ ਜਾ ਕੇ ਪੜ੍ਹਨਾ ਕਿੱਦਾਂ ਆ ਇਟਸ ਨਾਊਡੇਜ਼ ਇੰਨਾ ਔਖਾ ਆ ਵੀ ਬਾਹਰ ਜਾ ਕੇ ਪੜ੍ਹਨਾ ਤਾਂ ਐਸਟੈਬਲਿਸ਼ ਕਰਨਾ ਅਤੇ ਜੇ ਇੱਥੇ ਹੀ ਆਪਾਂ ਆਪਣੇ ਹੱਥ ਖੜੇ ਕਰ ਜਾਈਏ ਵੀ ਨਹੀਂ ਆਪਾਂ ਸੌਖਾ ਰੂਟ ਪਾਲਦੇ ਹਾਂ ਇਟ ਡਜ਼ਨਟ ਸਟੈਂਡ ਗੁੱਡ ਤਾਂ ਸੋ ਦੈਟਸ ਵਾਈ ਵੀ ਟੈਂਡ ਨਾਟ ਟੂ ਜੈਨੂਇਨ ਰੀਜ਼ਨਸ ਕਈ ਵੀ ਸਟੂਡੈਂਟ ਹੁੰਦਾ 3-4 ਵਾਰੀ ਟਰਾਈ ਕੀਤਾ ਹੁੰਦਾ ਤਾਂ ਇੱਕ ਮਾਰਕਸ ਆਪਾਂ ਕਈ ਵੀ ਦੇਖੇ ਆ ਬਈ ਇੱਕ ਮੋਡਿਊਲ ਦੇ ਮਾਰਕਸ 5.5 ਤੋਂ ਉੱਤੇ ਨਹੀਂ ਆਉਂਦੇ ਬਾਕੀਆਂ 'ਚ ਕਈ ਵੀ 6.5 7 ਵੀ ਆ ਰਹੇ ਪਰ ਇੱਕ 'ਚੋਂ 5.5 ਆ ਗਿਆ ਤਾਂ 3-4 ਅਟੈਂਪਟ ਕੀਤੇ ਹੁੰਦੇ ਆ that's excusable ਸੋ ਉਹਦੇ ਲਈ ਅਸੀਂ ਜੈਨੂਇਨਲੀ ਅਸੀਂ ਸਟੂਡੈਂਟ ਨਾਲ ਬੈਠ ਕੇ ਅਸੀਂ ਜਦੋਂ ਸਟੱਡੀ ਪਲਾਨ ਬਣਾਉਂਦੇ ਹੁੰਦੇ ਹਾਂ ਤਾਂ ਉਹਦੇ ਵਿੱਚ ਆਪਾਂ ਐਕਸਪਲੇਨ ਕਰ ਸਕਦੇ ਹਾਂ ਜਦੋਂ ਆਪਾਂ ਫਾਈਲ ਆਪਣੀ ਸਬਮਿਟ ਕਰ ਦਿੰਦੀ ਹੈ ਉੱਤੇ ਰੀਜ਼ਨ ਦੇ ਸਕਦੇ ਹਾਂ ਕਰਕੇ ਵੀ ਹੁੰਦਾ ਸਟੂਡੈਂਟ ਜੈਨੂਇਨਲੀ ਗੈਟਸ ਨਰਵਸ ਜੈਨੂਇਨਲੀ ਹੈਜ਼ ਟਰਬਲ ਵਿਦ ਅ ਪਰਟੀਕੂਲਰ ਮੋਡਿਊਲ ਤਾਂ ਜੇ ਉਹਦੇ ਐਕੈਡੈਮਿਕਸ ਸਹੀ ਆ ਜਿੱਦਾਂ ਫੋਰ ਇੰਸਟੈਂਸ +2 ਦੇ ਵਿੱਚ ਉਹਦੀ ਇੰਗਲਿਸ਼ ਮਾਰਕਸ ਕਾਫੀ ਅੱਛੇ ਆਏ ਆ ਤਾਂ ਬਾਕੀ ਮੋਡਿਊਲ ਸਾਰੇ ਸਹੀ ਆ ਫੋਰ ਇੰਸਟੈਂਸ 65% ਜਾਂ ਟੌਪਰ ਆ ਇੱਦਾਂ ਦੀਆਂ ਚੀਜ਼ਾਂ ਤਾਂ ਉਹਦੇ ਵਿੱਚ ਕੁਆਇਟ ਈਜ਼ਲੀ ਡੈਮੋਨਸਟ੍ਰੇਟ ਕਰ ਸਕਦੇ ਹਾਂ ਬਈ ਪੜ੍ਹਾਈ ਨੂੰ ਹੁਸ਼ਿਆਰ ਆ ਬਸ ਜਸਟ ਅਨਲਕੀ ਥੋੜ੍ਹੇ ਨਰਵਸ ਹੋ ਗਏ ਜਾਂ ਸਰਕਮਸਟੈਂਸਿਸ ਇੱਦਾਂ ਹੋ ਗਏ ਸੀ ਵੀ ਇੱਕ ਮੋਡਿਊਲ 'ਚ ਨਹੀਂ ਆਇਆ 3-4 ਵੀ ਟਰਾਈ ਕਰ ਚੁੱਕੇ ਹਾਂ ਤਾਂ ਬਾਕੀ ਮਾਰਕਸ ਸਾਰੇ ਇੱਕੋ ਜਿਹੇ ਆਉਂਦੇ ਇਹੀ ਮੋਡਿਊਲ ਸਾਨੂੰ ਦਿੱਕਤ ਆਉਂਦੀ ਹੈ ਪਰ ਉਹਦੇ ਲਈ ਵੀ ਐਕਸਪੈਕਟ ਬਈ ਜਦੋਂ ਆਪਣੀ ਇਨਵਾਇਰਮੈਂਟ ਚੇਂਜ ਹੋ ਜਾਂਦੀ ਹੈ ਤਾਂ ਉਹਦੇ ਲਈ ਸਾਡਾ ਇੰਪਰੂਵ ਹੋ ਜਾਊਗਾ ਫੋਰ ਇੰਸਟੈਂਸ ਵੈਨ ਵੀ ਸਟਾਰਟਿੰਗ ਟੂ ਗੋ ਟੂ ਕੈਨੇਡਾ ਤਾਂ ਉੱਥੇ ਅਸੀਂ ਪੜ੍ਹਾਈ ਆਪਣੀ ਸ਼ੁਰੂ ਕਰ ਲਈ ਉਹਦਾ ਕਰਕੇ ਕੌਨਫੀਡੈਂਸ ਵੀ ਇੰਕਰੀਜ਼ ਹੋ ਜਾਂਦਾ ਤਾਂ ਸਰਾਊਂਡਿੰਗ ਇਨਵਾਇਰਮੈਂਟ ਵੀ ਚੇਂਜ ਹੋ ਜਾਂਦਾ ਵੀ ਐਕਸਪੈਕਟ ਦੈਟ ਟੂ ਇੰਪਰੂਵ ਸੋ we do it that way ਇੱਦਾਂ ਕਰੀਦਾ ਹੁੰਦਾ ਬਟ ਹੁਣ ਜਿਹੜੀ ਗੱਲ ਆ ਸਾਡਾ ਮੇਨ ਰੀਜ਼ਨ ਇਹ ਵੀਡੀਓ ਬਣਾਉਣ ਦਾ ਮੇਰਾ ਇਹ ਸੀਗਾ ਵੀ ਅਸੀਂ ਥੋੜ੍ਹਾ ਜਿਹਾ ਤੁਸੀਂ ਨੋਟਿਸ ਵੀ ਕੀਤਾ ਹੋਣਾ ਜਿਹੜੀ ਮੇਰੀ ਬੋਲੀ ਆ ਇਟਸ ਪ੍ਰੀਟੀ ਸਟ੍ਰੇਟ ਫੋਰਵਰਡ ਮੇਰੀ ਕੋਸ਼ਿਸ਼ ਹੁੰਦੀ ਹੈ ਬਈ ਅਸੀਂ ਹੈਗੇ ਕੰਸਲਟੈਂਟਸ ਫਸਟ ਐਂਡ ਫੋਰਮੋਸਟ ਅਸੀਂ ਏਜੰਟ ਨਹੀਂ ਗਏ ਜਿੱਦਾਂ ਆਪਾਂ ਕਹਿ ਦਈਏ ਕਨਫਿਊਜ਼ਨ ਵਰਡ 'ਚ ਬਹੁਤ ਆ ਜਾਂਦੀ ਏਜੰਟ ਦਾ ਮਤਲਬ ਇਹ ਹੁੰਦਾ ਤੁਸੀਂ ਚਾਹੁੰਦਾ ਬਾਹਰ ਜਾਣੇ ਤਾਂ ਮੇਰੀ ਜੋਬ ਹੈ ਤੁਹਾਨੂੰ ਬਾਹਰ ਪਹੁੰਚਾਉਣਾ ਆ ਲਓ ਇੰਨੇ ਪੈਸੇ ਦੇ ਦਿਓ ਤਾਂ ਮੈਂ ਤੁਹਾਨੂੰ ਬਾਹਰ ਪਹੁੰਚਾ ਦੇਣਾ ਇਹ ਬਣ ਗਈ ਏਜੰਟ ਅਸੀਂ ਇਹ ਨਹੀਂ ਗਏ ਅਸੀਂ ਕੰਸਲਟੈਂਟਸ ਹਾਂ ਕੰਸਲਟੈਂਟ ਦਾ ਮਤਲਬ ਹੀ ਇਹ ਆ ਤਾਂ ਮੇਰਾ ਬਿਜ਼ਨਸ ਮਾਡਲ ਜਿਹੜਾ ਆ ਇਹਦਾ ਮਤਲਬ ਹੀ ਇਹ ਹੈ ਵੀ ਤੁਹਾਨੂੰ ਇਨਫੋਰਮੇਸ਼ਨ ਦੇਣੀ ਗਾਈਡੈਂਸ ਦੇਣੀ ਤਾਂ ਸਲਾਹ ਦੇਣੀ ਤਾਂ ਤੁਹਾਡੇ ਨਾਲ ਇਕੱਠੇ ਕੰਮ ਕਰਕੇ ਤਾਂ ਆਪਾਂ ਆਪਣੀ ਜਿਹੜੀ ਗੋਲਸ ਆ ਉਹਨੂੰ ਅਚੀਵ ਕਰਨਾ ਤਾਂ ਗਾਂਹ ਆਪਣੀ ਫੁਟਿੰਗ
ਇਸਟੈਬਲਿਸ਼ ਕਰਨੀ ਤੇ ਗਾਂ ਤੋਂ ਆਪਣੀ ਲਾਈਫ ਥੋੜ੍ਹੀ ਅੱਛੀ ਕਰਨੀ ਕਿਉਂਕਿ ਮੇਨ ਰੀਜ਼ਨ ਆਪਾਂ ਬਾਹਰ ਜਾਣ ਨੂੰ ਸਟੱਡੀ ਕਰਨ ਨੂੰ ਤਾਂ ਕਰਨਾ ਚਾਹੁੰਦੇ ਹਾਂ ਕਿ ਆਪਾਂ ਨੂੰ ਫਾਇਦਾ ਹੋਵੇ ਕਿਉਂਕਿ ਇੰਟਰਨੈਸ਼ਨਲ ਸਟੱਡੀ ਦਾ ਬੈਨੀਫਿਟਸ ਬਹੁਤ ਆ ਤਾਂ ਆਪਣਾ ਜਿਹੜਾ ਕਰੀਅਰ ਆ ਸਟਾਰਟ ਹੋ ਜਾਂਦਾ ਨਾਜ ਲੈਵਲ 'ਤੇ ਤਾਂ ਉਹਨੂੰ ਪ੍ਰੋਗਰੈਸ ਕਰਕੇ ਕੱਲ੍ਹ ਨੂੰ ਆਪਾਂ ਵਧਾ ਸਕਦੇ ਹਾਂ ਸੋ ਵੀ ਕੰਸਲਟੈਂਟਸ ਫਸਟ ਐਂਡ ਫੋਰਮੋਸਟ ਸੋ ਜਦੋਂ ਮੈਂ ਆਪਣੀ ਐਡਵਾਈਸ ਦਿੰਦਾ ਜਾਂ ਮੈਂ ਵੀਡੀਓਜ਼ ਇੱਦਾਂ ਬਣਾਉਂਦਾ ਹਾਂ ਆਈ ਟਰਾਈ ਟੂ ਕੀਪ ਇਟ ਜਿੱਦਾਂ ਮੈਂ ਆਪਣੀ ਫੈਮਿਲੀ ਦੇ ਨਾਲ ਗੱਲ ਕਰਦੇ ਹਾਂ ਜਾਂ ਮੈਂ ਆਪਣੇ ਫਰੈਂਡਸ ਨਾਲ ਗੱਲ ਕਰਦਾ ਸੋ ਆਈ ਲਾਈਕ ਕੀਪ ਇਟ ਦੈਟ ਵੇ ਜੋ ਮੈਂ ਸਲਾਹ ਆਪਣੇ ਨਿਆਣਿਆਂ ਨੂੰ ਜਾਂ ਫੈਮਿਲੀ ਨੂੰ ਜਾਂ ਫਰੈਂਡਸ ਨੂੰ ਦਊਂਗਾ ਉਹੀ ਮੇਰੀ ਕੋਸ਼ਿਸ਼ ਹੈ ਵੀ ਮੈਂ ਤੁਹਾਡੇ ਨਾਲ ਵੀ ਇਹੀ ਸ਼ੇਅਰ ਕਰਾਂ ਸੋ ਆਮ ਵੈਰੀ ਸਟ੍ਰੇਟ ਫੋਰਵਰਡ ਕਈ ਵਾਰੀ ਕਰਕੇ ਮੈਂ ਜੰਮਿਆ ਪੜ੍ਹਿਆ UK ਦਾ ਹਾਂ ਸੋ ਮੇਰੀ ਪੰਜਾਬੀ ਥੋੜ੍ਹੀ ਡਿਫਰੈਂਟ ਹੋ ਜਾਂਦੀ ਆ ਤਾਂ ਇੱਦਾਂ ਲੱਗਦਾ ਹੁੰਦਾ ਬਈ ਆਮ ਬੀਇੰਗ ਡਿਸਰਿਸਪੈਕਟਫੁਲ ਜਾਂ ਮੇਰੀ ਬੋਲੀ ਥੋੜ੍ਹੀ ਸਟ੍ਰੇਟ ਹੋ ਜਾਂਦੀ ਆ ਬਟ ਇਟਸ ਨਾਟ ਮੇਰਾ ਮਤਲਬ ਕਈ ਵਾਰੀ ਹੋ ਜਾਂਦਾ ਬਈ ਇਟਸ ਨਾਈਸ ਟੂ ਬੀ ਸਟ੍ਰੇਟ ਟੂ ਦ ਪੁਆਇੰਟ ਸੋ ਜਦੋਂ ਆਪਾਂ ਗੱਲ ਕਰੀਏ ਐਟ ਦ ਮੋਮੈਂਟ ਜਿਹੜੀ ਹੁਣ ਆਪਾਂ ਟੌਪਿਕ 'ਤੇ ਇੱਥੇ ਵੀ ਆ ਜਾਈਏ ਬਈ ਆਪਾਂ ਸਾਰਿਆਂ ਨੇ ਸੁਣਿਆ ਹੋਊਗਾ ਕੈਨੇਡਾ ਦਾ ਐਟ ਦ ਮੋਮੈਂਟ ਕਈ ਇਨਫੋਰਮੇਸ਼ਨ ਤਾਂ ਕੋਈ ਇਸ਼ੂਜ਼ ਚੱਲ ਰਹੇ ਆ ਜਦੋਂ ਸਟੂਡੈਂਟਸ ਬਾਹਰ ਜਾਂਦੇ ਆ ਸਪੈਸ਼ਲੀ ਵਿਦ ਸਪਾਊਸ ਕੇਸਿਸ ਐਂਡ ਸਟੱਫ ਲਾਈਕ ਦੈਟ ਉਹਦਾ ਵੀ ਮੈਂ ਤੁਹਾਡੇ ਨਾਲ ਟੱਚ ਕਰਦਾ ਬਟ ਉਹ ਮੈਂ ਤੁਹਾਡੇ ਨਾਲ 2 ਮਿੰਟ 'ਤੇ ਮੈਂ ਉੱਥੇ ਤੱਕ ਵੀ ਗੱਲ ਪਹੁੰਚਦਾ ਪਰ ਮੇਰਾ ਪਹਿਲਾਂ ਇਹ ਕਲੀਅਰ ਆਊਟ ਕਰ ਲੈਂਦੇ ਹੋ ਬਈ I consider myself as an advisor and I consider you guys as friends and family. So ਜੇ ਮੈਂ ਆਪਣੇ ਨਿਆਣਿਆਂ ਨੂੰ ਨਹੀਂ ਇੱਦਾਂ ਰეკਮੈਂਡ ਕਰ ਸਕਦਾ ਤਾਂ ਮੈਂ ਤੁਹਾਨੂੰ ਵੀ ਨਹੀਂ ਇੱਦਾਂ ਰეკਮੈਂਡ ਕਰਨਾ ਕਿਉਂਕਿ at the end of the day advice and guidance is free so hence ਚੈਨਲ ਇਸ ਕਰਕੇ ਕ੍ਰੀਏਟ ਕੀਤਾ ਸੀ ਉਹ ਗਾਈਡੈਂਸ ਤਾਂ ਐਡਵਾਈਸ ਅਸੀਂ ਫ੍ਰੀ ਦੀ ਦੇ ਸਕਦੇ ਹਾਂ ਇਹਦਾ ਕੋਈ there's no money involved there's nothing like that ਫਾਇਦਾ ਹੀ ਆ ਕਰਕੇ at the moment ਮਾਰਕੀਟ ਦੇ ਵਿੱਚ ਅਨਸਕਰੂਪਲਸ ਪੀਪਲ ਵੀ ਹੈਗੇ ਆ ਜਿਹੜੇ ਆਫਰ ਕਰ ਰਹੇ ਆ ਸੇਮ ਥਿੰਗਸ ਤਾਂ ਕਈ ਵਾਰੀ ਆਪਾਂ ਨੂੰ ਜੋ ਗਾਈਡੈਂਸ ਮਿਲ ਰਹੀ ਉਹ ਕਈ ਵਾਰੀ ਗਲਤ ਮਿਲ ਜਾਂਦੀ ਆ ਤਾਂ ਆਈ ਡੋਂਟ ਲਾਈਕ ਸੀਇੰਗ ਦੈਟ ਸੋ ਇਨ ਇੰਗਲਿਸ਼ ਜੋ ਕਲਾਈਮੇਟ ਐਟ ਦ ਮੋਮੈਂਟ ਬਣ ਗਿਆ ਆ ਮੇਰਾ ਕਹਿਣ ਦਾ ਮਤਲਬ ਇਹੀ ਆ ਬਈ ਇੰਗਲਿਸ਼ ਦੇ ਵਿੱਚ ਥੋੜ੍ਹਾ ਡਿਫਰੈਂਟ ਬਣ ਜਾਂਦਾ ਜਿੱਦਾਂ ਆਪਾਂ ਕਹਿ ਦਈਏ we've got a price on our kids' heads we are selling our kids in essence ਜੋ ਆਪਾਂ ਦੇਖਦੇ ਹਾਂ ਪੰਜਾਬੀ ਦੇ ਵਿੱਚ ਇਹਦਾ ਮਤਲਬ ਥੋੜ੍ਹਾ ਜਿਹਾ ਹੋਰ ਬਣ ਜਾਂਦਾ ਬਟ ਮੈਂ ਕਹਿ ਹੀ ਦਿੰਦਾ ਜਿੱਦਾਂ ਆਪਾਂ ਦੇਖਦੇ ਹਾਂ ਤਾਂ ਇੱਦਾਂ ਹੀ ਲੱਗਦਾ ਵੀ ਆਪਾਂ ਆਪਣੇ ਨਿਆਣਿਆਂ ਦੇ ਸਿਰ 'ਤੇ ਮੁੱਲ ਰੱਖਿਆ ਆ ਆਪਾਂ ਆਪਣੇ ਨਿਆਣਿਆਂ ਦੀ ਫਿਊਚਰ ਵੇਚ ਰਹੇ ਹਾਂ ਜਦੋਂ ਆਪਾਂ ਦੇਖਦੇ ਹਾਂ ਜਿੱਦਾਂ ਹੁਣ ਆਪਣੀ ਕਰੰਟਲੀ ਕੇਸ ਕਈ ਚੱਲ ਰਹੇ ਆ ਤਾਂ ਇਸ਼ੂਜ਼ ਵੀ ਆ ਰਹੇ ਤਾਂ ਓਬਵੀਅਸਲੀ ਮਾਰਕੀਟ ਦੇ ਵਿੱਚ ਆਪਾਂ ਰਹਿੰਦੇ ਹਾਂ ਤਾਂ ਸਾਰਿਆਂ ਨੂੰ ਪਤਾ ਵੀ ਕੀ ਹੋ ਰਿਹਾ ਆ ਜਦੋਂ ਆਪਾਂ ਕਿ ਵੀ ਆਪਣੇ ਨਿਆਣਿਆਂ ਦੇ ਫਿਊਚਰ ਦਾ ਕਰਕੇ ਆਪਾਂ ਉਹਨੂੰ ਵਿਆਹ ਦਿੰਦੇ ਹਾਂ ਜਾਂ ਟਾਈ ਅਪ ਕਰ ਦਿੰਦੇ ਕਿਸੇ ਨਾਲ ਬਸ ਜਸਟ ਵਿਦ ਦ ਵੈਰੀ ਐਮਫਸਿਸ ਬਾਹਰ ਜਾਣ ਲਈ ਐਂਡ ਆਈ ਡੋਂਟ ਲਾਈਕ ਦੈਟ ਮੈਨੂੰ ਇਹਦੇ ਨਾਲ it doesn't sit well it makes me uncomfortable the reason being ਬਈ ਆਪਾਂ ਆਪਣੇ ਨਿਆਣੇ ਦਾ ਫਿਊਚਰ ਲਈ ਦੇਖਦੇ ਹਾਂ ਤਾਂ ਆਪਾਂ ਜਸਟ ਇੱਦਾਂ ਹੀ ਆਪਾਂ ਗਵਾ ਦਿੰਦੇ ਹਾਂ ਕਰਕੇ ਜਿੱਦਾਂ ਆਪਾਂ ਹੁਣ ਅੱਜ ਕੱਲ੍ਹ ਦੇਖੀਏ ਕਲਾਈਮੇਟ ਇੱਦਾਂ ਦਾ ਚੇਂਜ ਹੋ ਗਿਆ ਵੀ ਆਪਾਂ ਆਪਣੇ ਸਖੀਆਂ 'ਤੇ ਨਹੀਂ ਭਰੋਸਾ ਰੱਖ ਸਕਦੇ you can't trust your brothers your sisters your family ਭੈਣ ਭਰਾ 'ਤੇ ਨਹੀਂ ਵਿਸ਼ਵਾਸ ਅੱਜ ਕੱਲ੍ਹ ਰੱਖ ਸਕਦੇ ਤਾਂ ਆਪਾਂ ਜਦੋਂ ਮੈਰਿਜ ਆਪਣਾ ਗਾਂ ਦੇਖਦੇ ਹੁੰਦੇ ਹਾਂ ਫੋਰ ਇੰਸਟੈਂਸ ਆਮ ਅ ਫਾਦਰ ਸੋ ਜਦੋਂ ਹੋਰ ਵੀ ਮਦਰਸ ਐਂਡ ਫਾਦਰਸ ਆਊਟ ਦੇਅਰ ਇੱਦਾਂ ਦੇਖਦੇ ਹੋਣੇ ਭਈ ਜਦੋਂ ਵਿਆਹ ਦਾ ਟਾਈਮ ਆਉਂਦਾ ਆਪਣੇ ਨਿਆਣੇ ਦਾ ਆਪਾਂ ਲੱਖ ਅਰਦਾਸਾਂ ਇਹ ਕਰਦੇ ਹੁੰਦੇ ਹਾਂ ਵੀ ਮਾਲਕਾ ਕਿਰਪਾ ਰੱਖਿਓ ਤਾਂ ਜਿਹੜਾ ਆਪਾਂ ਇਹਨਾਂ ਨੂੰ ਮੈਰਿਜ ਕਰਨ ਲੱਗੇ ਹਾਂ ਤਾਂ ਦੋ ਇਕੱਠੇ ਹੋਣ ਲੱਗੇ ਆ ਇਹ ਇੱਕ ਦੂਜੇ ਦਾ ਸਹਾਰਾ ਦੇਣ ਮੇਨ ਰੀਜ਼ਨ ਇਹ ਹੋ ਜਾਂਦਾ ਵੀ ਮੋਢੇ ਨਾਲ ਮੋਢਾ ਲਾ ਕੇ ਆਪਣੀ ਜੋ ਜ਼ਿੰਦਗੀ ਗਾਂ ਜੀਣੀ ਆ ਇਹ ਟੂਗੈਦਰ ਰਹਿ ਕੇ ਆਪਣਾ ਸਹਾਰਾ ਇੱਕ ਦੂਜੇ ਨੂੰ ਦੇ ਕੇ ਗਾਂ ਜੀਵਨ ਕਰਕੇ ਵੀ ਆਲ ਨੋ ਲਾਈਫ ਹੈਜ਼ ਇਟਸ ਅਪਸ ਐਂਡ ਡਾਊਨਸ ਚੰਗੇ ਦਿਨ ਵੀ ਆਉਂਦੇ ਮਾੜੇ ਵੀ ਆਉਂਦੇ ਆ ਆਪਾਂ ਨੂੰ ਇਹ ਹੁੰਦਾ ਜਦੋਂ ਵਿਆਹੀਏ ਆਪਣੇ ਨਿਆਣੇ ਨੂੰ ਆਪਣੀਆਂ ਅਰਦਾਸਾਂ ਇਹ ਹੁੰਦੀਆਂ ਵੀ ਇੱਕ ਦੂਜੇ ਨਾਲ ਇਹ ਖੜ੍ਹੇ ਰਹਿਣ ਤਾਂ ਸਟੇਬਲ ਰੁੱਖ ਬਣ ਜਾਣ ਤਾਂ ਜਦੋਂ ਫਿਰ ਮਾੜੇ ਦਿਨ ਆਉਂਦੇ ਆ ਇਹ ਇੱਕ ਦੂਜੇ ਦੇ ਸਪੋਰਟ ਦੇ ਕੇ ਤਾਂ ਆਪਣੇ ਨਿਭਾ ਸਕਣ ਤਾਂ ਮੁੜ ਕੇ ਸਕਸੈਸ ਆਪਣਾ ਮੂਹਰੇ ਦੇਖ ਸਕਣ ਇਹੀ ਮਾਂ ਪਿਓ ਦੀ ਅਰਦਾਸ ਨੂੰ ਜਦੋਂ ਆਪਾਂ ਵਿਆਹੁੰਦੇ ਹੁੰਦੇ ਹਾਂ ਆਪਣੇ ਨਿਆਣਿਆਂ ਨੂੰ ਤਾਂ ਫੈਮਲੀਜ਼ ਨੂੰ ਜਾਂ ਫਰੈਂਡਸ ਵੀ ਹੁੰਦੇ ਆਪਣੀ ਅਰਦਾਸ ਇਹੀ ਹੁੰਦੀ ਹੈ ਤਾਂ ਜੋ ਅੱਜ ਕੱਲ੍ਹ ਦੇਖਦੇ ਹਾਂ ਬਾਹਰ ਜਾਣ ਦੇ ਖਾਤਰ ਆਪਾਂ ਕਹਿ ਦਿੰਦੇ ਚਲੋ ਉੱਥੇ ਵਿਆਹ ਦਿੰਦੇ ਹਾਂ ਅਰਦਾਸਾਂ ਨੂੰ ਤਾਂ ਛੱਡੋ ਜਦੋਂ ਮੈਂ ਕਿਹਾ ਆਪਣੀ ਅਰਦਾਸ ਇਹ ਹੁੰਦੀ ਆ ਆਪਾਂ ਅਰਦਾਸਾਂ ਕਰਕੇ ਵੀ ਕਈ ਵੀ ਨਿਆਣੇ ਨਹੀਂ ਨਿਭਦੀ ਫੋਰ ਐਵਰ ਰੀਜ਼ਨਸ ਡਿਵੋਰਸ ਕੇਸਿਸ ਹੋ ਜਾਂਦੇ ਆ ਪਰ ਉਹਦੇ ਵਿੱਚ ਕੰਪਲੀਕੇਸ਼ਨ ਤੁਸੀਂ ਹੋਰ ਪਾ ਰਹੇ ਆ ਵਾਲਾ ਆਪਾਂ ਪਾ ਰਹੇ ਹਾਂ ਦੇ ਵਿੱਚ ਆਪਾਂ ਬਾਹਰ ਜਾਣ ਦੀ ਵੀ ਉੱਤੇ ਨਾਲ ਲਿੰਕ ਕਰਤੇ ਵੀ
खर्चा एक पार्टी कर दूँ तो एजुकेशन बैकग्राउंड एक हो जाऊगा तो दोनों इकट्ठे जाके बाहर चल जाओगे ਉਹਦਾ ਆਪਾਂ ਨੂੰ ਰੀਅਲਿਸਟਿਕਲੀ ਐਕਸਪੈਕਟੇਸ਼ਨ ਕੀ ਆ ਜੇ ਆਪਾਂ ਦੇਖੀ ਜਾਵੇ ਮੈਨੂੰ ਹੈਰਾਨੀ ਇਹ ਹੁੰਦੀ ਹੈ ਵੀ ਆਪਾਂ ਐਕਸਪੈਕਟ ਕੀ ਕਰ ਰਹੇ ਹਾਂ ਇਟਸ forgive me it's a very serious topic ਤਾਂ ਮੈਂ ਥੋੜ੍ਹਾ ਆਪਣੀ ਥੋੜ੍ਹਾ ਡਾਊਨ ਵੀ ਹਾਂ ਤਾਂ ਮੈਨੂੰ ਸਮਝਾਉਣਾ ਵੀ ਨਹੀਂ ਆਉਂਦਾ ਬਟ ਇਟ ਹਰਟਸ ਦਿਲ ਨੂੰ ਦੁੱਖ ਲੱਗਦਾ ਜਦੋਂ ਆਪਾਂ ਇੱਦਾਂ ਦੇਖਦੇ ਹਾਂ ਕਰਕੇ ਜੇ ਦੇਖਿਆ ਜਾਵੇ ਲੋਕਾਂ ਨੂੰ ਇੱਦਾਂ ਲੱਗਦਾ ਬਈ ਬਾਹਰ ਪਹੁੰਚਣਾ ਬਹੁਤ ਜ਼ਰੂਰੀ ਹੈ ਪਹਿਲੋਂ ਇਸ ਗੱਲ ਨੂੰ ਆਪਾਂ ਦੇਖੀਏ ਬਾਹਰ ਪਹੁੰਚਣ ਨੂੰ ਆਪਣੀ ਲਾਈਫ ਜੀਣ ਨੂੰ ਬਹੁਤ ਆਪਸ਼ਨਸ ਅਵੇਲੇਬਲ ਨੇ ਕੱਲਾ ਇੱਕ ਹੀ ਰੂਟ ਨਿਗਾ ਯਪ ਨੰਬਰ 2 ਜੋ ਆਪਣੀ ਜ਼ਿੰਦਗੀ ਹੈ ਜੋ ਆਪਣੀ ਲਾਈਫ ਹੈ ਜੇ ਹੈਪੀਨੈਸ ਨਾਲ ਨਹੀਂ ਜੀ ਸਕਦੇ ਤਾਂ ਫਿਰ ਫਾਇਦਾ ਕੀ ਆ ਤਾਂ ਜੋ ਆਪਾਂ ਕੇਸ ਦੇਖ ਰਹੇ ਹਾਂ ਅਲਟੀਮੇਟਲੀ ਕਈਆਂ ਦਾ ਇਸ਼ੂ ਇੰਨਾ ਵੱਡਾ ਬਣ ਜਾਂਦਾ ਦੇ ਟੇਕ ਦੇਅਰ ਲਾਈਵਸ ਤਾਂ ਉਹ ਫਿਰ ਫੈਮਿਲੀ ਦਾ ਕੀ ਬਣਦਾ ਉਹਨਾਂ ਨੇ ਸੁਪਨੇ ਕੀ ਲਏ ਹੁੰਦੇ ਆ ਤਾਂ ਜਦੋਂ ਫੈਮਿਲੀ ਮੈਂਬਰ ਰਹਿੰਦਾ ਨਹੀਂ ਕੋਈ ਆਪਣੀ ਜਾਨ ਲੈ ਲੈਂਦੇ ਆ ਇਟਸ ਜਸਟ ਫॉर द sake of ਬਾਹਰ ਜਾਣ ਦਾ ਰਾਈਟ ਸੋ ਆਈ ਡੋਂਟ ਐਗਰੀ ਵਿਦ ਦੈਟ ਇਟਸ ਵੈਰੀ ਇੰਪੋਰਟੈਂਟ ਟੂ ਰੀਅਲਾਈਜ਼ ਜੇ ਆਪਾਂ ਬਾਹਰ ਹੀ ਜਾਣਾ ਆਪਣਾ ਸੁਪਨੇ ਇਹ ਹੈ ਬਾਹਰ ਜਾਣਾ ਆ ਤਾਂ ਆਪਸ਼ਨਸ ਅਵੇਲੇਬਲ ਹੈ ਕਿ ਵੀ ਆਪਾਂ ਨੂੰ ਇਹ ਲੱਗਦਾ ਉਹ ਸਾਡੀ ਪੜ੍ਹਾਈ ਇੰਨੀ ਲੈਵਲ ਦੀ ਹੈ ਨਹੀਂ ਗੀ ਕੋਈ ਨਹੀਂ ਕੋਈ ਘਬਰਾਉਣ ਦੀ ਲੋੜ ਨਹੀਂ ਨਥਿੰਗ ਸਟਾਪਿੰਗ ਯੂ ਕੋਈ ਨਹੀਂ ਸਾਲ ਹੋਰ ਲੱਗ ਜੂ ਕੋਈ ਤੁਹਾਨੂੰ ਰੋਕ ਨਹੀਂ ਰਿਹਾ ਤੁਸੀਂ ਆਪਣਾ ਇੱਥੇ ਕੋਰਸ ਕਰ ਲਓ ਕੋਈ ਯਪ ਯੂ ਗੋਟ ਸਕਿੱਲਸ ਇੰਡੀਆ ਯੂ ਗੋਟ ਐਵਰੀਥਿੰਗ ਡਿਪਲੋਮਾ ਕਰ ਲਓ ਸਾਲ ਦਾ ਡਿਪਲੋਮਾ ਕਰ ਲਓ ਜਿਹੜੀ ਫੀਲਡ ਤੁਹਾਡੀ +2 ਕੀਤੀ ਆ ਉਹਦੇ ਨਾਲ ਲਿੰਕਡ ਜਾਂ ਜੋ ਵੀ ਲਿੰਕ ਹੈਗਾ ਕਰ ਸਕਦੇ ਹਾਂ ਉਹ ਕਰਕੇ ਤੁਸੀਂ ਆਪਣੇ ਪੈਰਾਂ 'ਤੇ ਖੜ ਕੇ ਤਾਂ ਫਿਰ ਆਪਾਂ ਅਪਲਾਈ ਕਰ ਸਕਦੇ ਹਾਂ ਤਾਂ ਫਿਰ ਲੋਕ ਕਹਿੰਦੇ ਨੇ ਉਹ ਖਰਚਾ ਬਹੁਤ ਆ ਜਾਂਦਾ ਆ ਕੋਰਸ ਕਰੂੰਗੇ 1 ਸਾਲ ਹੋਰ ਤਾਂ ਉਹ ਪਾਸ ਵੀ ਨਹੀਂ ਹੋਣਾ ਤਾਂ ਫਿਰ ਮੇਰੀ ਗੱਲ ਉੱਥੇ ਮੁੜ ਕੇ ਆਉਂਦੀ ਮਿਹਨਤ ਦੀ ਜੇ ਇੱਥੇ ਹੀ ਆਪਾਂ ਪੈਰ ਪੱਟਣ ਨੂੰ ਰੋਕ ਰਹੇ ਹਾਂ ਬਈ ਯਾਰ ਨਾ ਥੋੜ੍ਹਾ ਔਖਾ ਆ ਬਾਹਰ ਜਾ ਕੇ ਕਿੱਦਾਂ ਕਰ ਲੂੰਗੇ ਜਿੱਦਾਂ ਮੈਂ ਕਿਹਾ ਮੈਂ ਜੰਮਿਆ ਪਲਾ ਬਾਹਰਲਾ ਰਾਈਟ ਤਾਂ ਮੈਂ ਤੁਹਾਨੂੰ ਕੁਆਇਟ ਇਕੁਇਵਕਲੀ ਇਹ ਕਹਿ ਸਕਦਾ ਬਾਹਰ ਸੌਖਾ ਨਹੀਂ ਜਿੱਦਾਂ ਆਪਾਂ ਨੂੰ ਇੱਥੇ ਲੱਗਦਾ ਵੀ ਔਖਾ ਆ ਬਾਹਰ ਲਿਆਉਣ ਨੂੰ ਵੀ ਔਖਾ ਹੀ ਆ ਓਕੇ ਸੋ ਪਰ ਮਿਹਨਤ ਕਰੂੰਗੇ ਤਾਂ ਉਹਦਾ ਫਲ ਜ਼ਰੂਰ ਮਿਲੂਗਾ ਸੋ ਬਾਹਰ ਅਸੀਂ ਪੜ੍ਹਦੇ ਹਾਂ ਆਪਣੀ ਐਜੂਕੇਸ਼ਨ ਕਰਦੇ ਹਾਂ ਤਾਂ ਮੈਨੂੰ ਆਪਣਾ ਵੀ ਐਕਸਪੀਰੀਅੰਸ ਹੈ ਮੇਰੇ ਫਰੈਂਡਸ ਦਾ ਵੀ ਐਕਸਪੀਰੀਅੰਸ ਇਹੀ ਆ ਵੀ ਨਾਲ ਦੀ ਨਾਲ ਅਸੀਂ ਜਦੋਂ ਕਾਲਜ ਵੀ ਜਾਂਦੇ ਸੀਗੇ ਯੂਨੀਵਰਸਿਟੀ ਵੀ ਗਏ ਨਾਲ ਦੀ ਨਾਲ ਕੰਮ ਕੀਤਾ ਕੰਮ 2 ਰੀਜ਼ਨ ਲਈ ਕਰਦੇ ਹਾਂ ਨੰਬਰ 1 ਓਬਵੀਅਸਲੀ ਫਾਈਨੈਂਸ਼ੀਅਲ ਹੈਲਪ ਮਿਲ ਜਾਂਦੀ ਹੈ ਵੀ ਕੋਰਸ ਦੇ ਫੀਸ ਜਿਹੜੇ ਗਾਂ ਦੇਣੇ ਉਹ ਦੇਣ ਨੂੰ ਥੋੜ੍ਹੀ ਹੈਲਪ ਮਿਲ ਜਾਂਦੀ ਨੰਬਰ 2 it helps you prepare for life after education ਤੁਹਾਨੂੰ ਪ੍ਰੈਪਰੇਸ਼ਨ ਮਿਲ ਜਾਂਦੀ ਆ ਬਈ ਆਪਣੀ ਲਾਈਫ ਐਜੂਕੇਸ਼ਨ ਤੋਂ ਬਾਅਦ ਕਿੱਦਾਂ ਜੀਣੀ ਆ ਰਿਸਪੋਂਸਿਬਿਲਿਟੀਜ਼ ਕਿੱਦਾਂ ਨਿਭਾਈਦੀਆਂ ਹੁੰਦੀਆਂ ਸਵੇਰ ਨੂੰ ਉੱਠਣਾ ਹੁੰਦਾ ਕੰਮ 'ਤੇ ਜਾਣਾ ਆ ਥੋੜ੍ਹੇ ਵੇਲੇ ਢਿੱਲੇ ਮੱਟੇ ਹੋ ਗਏ ਫਿਰ ਵੀ ਜਾਣਾ ਪੈਂਦਾ ਆ ਉਹਦੇ ਥੋੜ੍ਹੀ ਪ੍ਰੈਕਟਿਸ ਬਣ ਜਾਂਦੀ ਆ ਤਾਂ ਉਹ ਹਾਰਡ ਵਰਕ ਜੇ ਉੱਥੇ ਹੀ ਆਪਾਂ ਕਹੀਏ ਨਹੀਂ ਹੋਣਾ ਤਾਂ ਜਿੱਦਾਂ ਕਿ ਵੀ ਆਪਾਂ ਇੱਥੇ ਘਬਰਾਏ ਨੇ ਵੀ ਨਹੀਂ ਆ ਹੋਣਾ ਨਹੀਂ ਸਾਡੇ ਕੋਲ ਤਾਂ ਬਾਹਰ ਜਾ ਕੇ ਬਹੁਤ ਮੁਸ਼ਕਿਲ ਆ ਕਿ ਆਪਾਂ ਆਪਣੀ ਫੈਮਿਲੀ ਸਪੋਰਟ ਫਰੈਂਡ ਸਪੋਰਟ ਸਾਰਾ ਕੁਛ ਛੱਡ ਕੇ ਆਪਾਂ ਬਾਹਰ ਚੱਲੇ ਹਾਂ ਯੈਸ ਤਾਂ ਉੱਥੇ ਤਾਂ ਜੇ ਆਪਾਂ ਥੋੜ੍ਹੇ ਘਬਰਾਉਣ ਲੱਗ ਪਏ ਤਾਂ ਕੋਈ ਸਪੋਰਟ ਆਪਾਂ ਤਾਂ ਉੱਥੇ ਵੀ ਖਰੰਬਲ ਆਪਣਾ ਕੋਈ ਬਣਨਾ ਹੀ ਨਹੀਂ ਰਾਈਟ ਸੋ ਇਹ ਦੇਖਣਾ ਪੈਂਦਾ ਹੁੰਦਾ ਵੀ ਥੋੜ੍ਹੀ ਮਿਹਨਤ ਕਰਕੇ ਆਪਾਂ ਇੱਥੋਂ ਸਟੈਪ ਅੱਛੇ ਚੱਕੀਏ ਵੀ ਗਾਹ ਜਾ ਕੇ ਜਦੋਂ ਆਪਾਂ ਬਾਹਰ ਵੀ ਜਾਣਾ ਸਾਨੂੰ ਕੋਈ ਤੰਗੀ ਨਾ ਆਵੇ ਤਾਂ ਯੂ ਡੋਂਟ ਰਿਲਾਈ ਔਨ ਦਾ ਸਪੋਰਟ ਟੂ ਮੱਚ ਤਾਂ ਜਦੋਂ ਲੋੜ ਆ ਯੂ ਨੋ ਇਟਸ ਆਲ ਅਰਾਊਂਡ ਦ ਕੋਰਨਰ ਜੇ ਆਪਾਂ ਸਹੀ ਤਰੀਕੇ ਨਾਲ ਗਏ ਹਾਂ ਸਹੀ ਤਰੀਕੇ ਨਾਲ ਪਹੁੰਚੇ ਸਾਨੂੰ ਇੱਦਾਂ ਵੀ ਨਹੀਂ ਹੁੰਦਾ ਵੀ ਆਪਾਂ ਮੁੜ ਕੇ ਨਹੀਂ ਆ ਸਕਦੇ ਆਪਣੀ ਫੈਮਿਲੀ ਨੂੰ ਵਿਜ਼ਿਟ ਨਹੀਂ ਕਰ ਸਕਦੇ ਜਾਂ ਉਹ ਸਾਨੂੰ ਆ ਕੇ ਨਹੀਂ ਮਿਲ ਸਕਦੇ ਦਿਸ ਆਪਸ਼ਨਸ ਸੋ ਇਹ ਕਿ ਵੀ ਹੋ ਜਾਂਦਾ ਬਈ ਕਿ ਵੀ ਆਪਣੇ ਦਿਮਾਗਾਂ 'ਚ ਇਹ ਹੋ ਜਾਂਦਾ ਵੀ ਕੋਈ ਹੋਰ ਰਸਤਾ ਹੀ ਹੈ ਨਹੀਂ ਗਾ ਬਹੁਤ ਰਸਤੇ ਹੁੰਦੇ ਆ ਬਸ ਇਹ ਆ ਵੀ ਆਪਣੀ ਲਾਈਫ ਕਾਹਤੋਂ ਆਪਾਂ ਐਟ ਰਿਸਕ ਪਾਈਏ ਇਸ ਤਕਰੀਬਨ ਬਾਹਰ ਪਹੁੰਚਣ ਨੂੰ ਸੋ ਦ ਮੇਨ ਰੀਜ਼ਨ ਆਪਾਂ ਜੋ ਬਾਹਰ ਜਾਈਦਾ ਆਪਣੀ ਲਾਈਫ ਬਣਾਉਣ ਨੂੰ ਤਾਂ ਆਪਣੀ ਪ੍ਰੋਗਰੈਸ ਕਰਨ ਨੂੰ ਕ੍ਰੀਏਟ ਸਟਾਰਟ ਕਰਨ ਨੂੰ ਸੋ ਕੰਸਲਟੈਂਟਸ ਸਾਡੇ ਅੱਗੇ ਅਦੇ ਟੂ ਆਫ ਯੂ ਗਾਈਡੈਂਸ ਹੈਲਪ ਐਂਡ ਐਡਵਾਈਸ ਵੀ ਆਪਾਂ ਕਿੱਦਾਂ ਕਰੀਏ ਸਾਡੀ ਇਹ particularly SDS ਦਾ ਜੋ ਈਥੋਸ ਹੈ ਤਾਂ ਮੋਟੋ ਆ ਵੀ ਇਕੱਲਾ ਅਸੀਂ ਇੱਦਾਂ ਨਹੀਂ ਇੱਥੇ ਬੈਠੇ ਵੀ ਤੁਹਾਨੂੰ ਅਸੀਂ ਆਫਰ ਦਵਾਤੀ ਕੋਈ ਕਾਲਜ ਲੈ ਜਾਂ ਯੂਨੀਵਰਸਿਟੀ ਲੈ ਤੁਹਾਡਾ ਵੀਜ਼ਾ ਲੱਗ ਗਿਆ ਤਾਂ ਤੁਸੀਂ ਪਹੁੰਚੋ ਬਸ ਐਂਡਸ ਦੇ ਆਵਰ ਡੋਰ ਇਜ਼ ਆਲਵੇਜ਼ ਓਪਨ ਕਰਕੇ ਅਸੀਂ ਜਦੋਂ ਸਟੂਡੈਂਟ ਨਾਲ ਗੱਲ ਇੱਥੇ ਵੀ ਕਰਦੇ ਹਾਂ ਕਾਉਂਸਲਿੰਗ ਹੁੰਦੀ ਆ ਗਾਈਡੈਂਸ ਵੀ ਦੇ ਰਹੇ ਹਾਂ ਅਸੀਂ ਇਕੱਲਾ ਇਹ ਨਹੀਂ ਕਹੀਦਾ ਹੁੰਦਾ ਵੀ ਨਿਆਣੇ ਨੂੰ ਪੁੱਛ ਕੇ ਬਈ ਓਕੇ ਆਹ ਕੋਰਸ ਆ ਤਾਂ ਆਹ ਯੂਨੀਵਰਸਿਟੀ ਆ ਆਰ ਯੂ ਹੈਪੀ ਵਿਦ ਦੈਟ ਬੈਠੀ ਦਾ ਹੁੰਦਾ ਨਿਆਣੇ ਨੂੰ ਪੁੱਛੀਦਾ ਹੁੰਦਾ ਵੀ ਤੇਰਾ ਇਰਾਦਾ ਕੀ ਆ ਕੀ ਕਰਨਾ ਚਾਹੁੰਦਾ ਕੁਛ ਨਾ ਕੁਛ ਤਾਂ ਸੋਚਿਆ ਹੀ ਹੁੰਦਾ ਨਿਆਣੇ ਨੇ ਵੀ ਮੈਂ ਗਾਂਹ
जे बाहर नहीं भी जाना सीगा, जे मैं इत्थे भी इंडिया भी रहिंदा जां रहिंदी भी की करना सीगा, कोई एंबिशन तो हुंदा भी मैं आ लाइन दे विच जां फील्ड दे विच मैं कुछ करना चाहुंदा। सो वी ट्राई टू मेक श्योर जो एजुकेशन है ਉਹਦੇ ਨਾਲ टाई होए, क्योंकि मेन रीजन यह है भी जो आप स्टडी अपनी कंप्लीट कर चुके होइए वैदर असीं कैनेडा इन आस्ट्रेलिया ਜਾਂ UK ਦੇ ਵਿੱਚ ਜਦੋਂ ਆਪਾਂ ਨੂੰ वर्क परमिट मिलता ਆਪਾਂ ਕੰਮ ਲੱਭੀਏ ਉਹਦੇ ਨਾਲ लिंक्ड बेनिफिट्स ਆਪਾਂ नंबर 1 भी आप इंजॉय करते हैं क्योंकि वो एंबिशन साडा हुंदा इस फील्ड विच करना। नंबर 2 ਜਦੋਂ ਆਪਾਂ ਕੱਲ੍ਹ ਨੂੰ डिसाइड करते हैं पर्टिकुलर कंट्री ਦੇ ਵਿੱਚ ਅਸੀਂ एस्टैबलिश होना चाਹੁੰਦੇ ਹਾਂ। मैं ਤੁਹਾਨੂੰ एग्जांपल दे दिना, जिद्दां कोई ना कैनेडा स्टडी करता होगा अपना काम भी उत्थे कीता तो फिर देखता होगा भाई हैंग ऑन जो मैं अपना सैटल होना मैं इंग्लैंड जाके सैटल होना फॉर इंस्टेंस, बेस तो ऑलरेडी बन गया, एजुकेशन भी हैगी, इंग्लिश इंप्रूवमेंट भी हो गई है, काम का एक्सपीरियंस भी नाल टाइड इन हैगा। सो जो आप काम लभदे जां भालदे हैं आप UK दे विच बेनिफिट्स किन्ने हैं ਉਹਦੇ ऑलरेडी इट्स इन फेवर। जो आप अप्लाई करते हैं ਉਹਦਾ भी बेनिफिट हो जाता भी उन्होंने देखा होंगे भी ओके योर एजुकेशनस इन लाइन, योर वर्क एक्सपीरियंस इन लाइन। बाकी हो जाता अपने जो इंटरव्यू कंडक्ट करते हैं तो अपन मिलते गिलते हैं तो उदों भी होता भी ओके दिस गाय जेन्युइनली सीम्स सूटेड फॉर द जॉब, तो अपन ऑफर आ जाती है। ऑफर आ गई तो फिर अपना बोली वेस्टा जिदा कहते चक्को वीज़ा आ जाता होंगे तो आप जाइए तो उत्थे सैटल हो जाइए। सो आप ये ट्राई करते हैं भी गाइडेंस देने स्टूडेंट्स को भाई आप जो एजुकेशन के बाद आप की करना तो की नहीं करना, अपनी लाइफ इस्टैबलिश करने अपने स्टैप्स की चकने चाहिए। जिदा मैं एग्जाम्पल दे रहा हाँ बई फॉर एग्जाम्पल जो आप डिसीजन लेने सिंपल डिसीजन लाइक मैं इतों जलंधर जाना चाहता, आई हैव टू प्लान एंड थिंक बई इतों मैं बस अड्डे जाऊँगा, आ बस उतों इन्ने बजे जाती आ स्टॉप आ, इन्ने स्टॉपों बाद मैं उतरना आ तो उत्थे उतर के मैं फॉर एग्जाम्पल रिक्शे लूँगा, रिक्शे ने सीधे जाओगे लैफ्ट रहोगे राइट व्हेरेवर, दैन मैं उत्थे पहुँचूँगा, फिर उत्थे उतर के मैं थोड़े गांह तुर के पौड़ियाँ चढ़ के मैं उत्थे पहुँच गया। दैट्स अ वेरी सिंपल प्लान। तो कई भी मैं हैरान होना भी कई बार आप इन्नी डिटेल्स आप जो बाहर जाना होंगे आप इन्नी डिटेल जाते नहीं, बस आप किसी थर्ड पार्टी से सैट देने भाई ओके सानू बाहर पहुँचा दो जी ठीक है। सो आप एक्सपैक्ट की करते हैं भाई जो अपने फाउंडेशन ही नहीं सही ऑलरेडी आप स्टार्ट किया तो गांह की करूँगे। नॉर्मली जो सानू दस रहा है ਜਾਂ स्टूडेंट्स ਨਾਲ ਜਦੋਂ ਅਸੀਂ बैठ के गल भी करीदे माँ ਪਿਓ ਨਾਲ भी गल करी ਦਿੰਦੇ कई भी द ओवरऑल राइडिंग फैक्टर ये ਹੁੰਦਾ भी सस्ता हो जाए। दैट्स द बिगेस्ट मिसटेक वी कैन एवर मेक। सब तो बड़ी मिसटेक ये है करके सस्ता मैं मानता हाँ कि भी हम बजट थोड़े टाइट होंगे मानता हाँ, पर आप ये सोच के कि भी आपू ओवरऑल लॉन्ग रन के ज़्यादा खर्चा आ जाता होंगे। साडा मेन एम होंदा है भी एज अ कंसलटेंट वी शुड बी ट्रांसपेरेंट, थानू A to Z थानू दस्सिया होवे। ये भी साडा ध्यान हैगा भी I'm gonna make a video in the next week or so hopefully। तो वीडियो दे विच मैं थानू कैनेडा का एग्जाम्पल तो UK का एग्जाम्पल थानू एस्टिमेट रफली भी खर्चा कितना आंदा हुंदा, कित्थे कित्थे खर्चा आंदा हुंदा तो किन्ना किन्ना खर्चा तुहाडे स्टूडेंट्स का अप्रोक्सीमेटली लगदा हुंदा एज एन एवरेज। फॉर एग्जाम्पल डिग्री का मैं थानू समझा दूंगा भी डिग्री कॉस्ट्स अप्रोक्सीमेटली की हुंदे, यूनीवर्सिटी की कॉस्ट्स की हुंदे आ, किन्ने चले हुंदे आ, वीज़ा फीस किन्नी हुंदी आ, मैडिकल फीस किन्नी हुंदी आ। तो दैन ऑन टॉप ऑफ दैट यू कैन एक्सपैक्ट फिर वो तो थानू पता लग जाएगा एस्टिमेट रफली भाई खर्चा कितना आंदा हुंदा, तो थानू इन्ना भी पता लग जाएगा भाई लोकी बिजनेसिस किन्ने चार्ज करते होंगे तो किन्ने नहीं चार्ज करते, थानू फिर पता होंदा भाई ओके सो इन्ना फिर अप्रोक्सीमेटली कॉस्ट लगता होंदा। तो आप हर कोटेशन सानू इन्ने दी मिली है थानू पता लग जाएगा। तो ओबवियसली एवरीथिंग इज़ नॉट इक्वल। सो फॉर एग्जाम्पल जिद्दां आप अगर जाने वी एक्सपैक्ट टू पे फॉर अ सर्विस दैट्स बीन प्रोवाइडेड, वो तो एग्जाम्पल है ही आ भाई आप जो कि जाने तो आपको सर्विस मिल रही है, फीस तो देनी पैंदी है। बट साडा मेन पर्पस ये है भाई क्लीयर ट्रांसपेरेंट हो, क्लाइंट नूं पता हो भाई इस सर्विस ले कितना खर्चा आ जाऊगा। ਜਿਹੜੇ एक्सपेंसिज है वो तो पता ही है भाई कोर्स की फीस ट्यूशन फीस वो कितनी होनी है, वीज़ा फीस कितनी होनी है, पर जो असी थानू सर्विस प्रोवाइड कर रहे हैं, गाइडेंस दे रहे हैं, एडवाइस दे रहे हैं, वी मे हेल्प यू फिलिंग आउट योर फॉर्म्स, एप्लीकेशन फॉर्म्स, ऑफर लैटर मंगवाना, कई कोर्स तुहाडे नाल बैठ के थानू इस गल का पता होना चाहिए भाई ਇਹਦੀ फीस कितनी है। सो वी ट्राई टू बी वेरी ट्रांसपेरेंट। सो मैं साडा एग्जाम्पल दे सकता जो भी फीस होंदी आ फॉर इंस्टेंस एनीथिंग यू नीड टू पे, असी हर वाली स्टूडेंट या स्टूडेंट्स फैमिली नूं ही कहीदा हुंदा भी तुसीं डायरैक्ट पेमेंट करो जिथे भी करनी है। सो ट्यूशन फीस, एम्बेसी फीस, एवरीथिंग लाइक दैट वी रिक्वेस्ट द स्टूडेंट पे दैट डायरैक्टली। सो जो डेबिट कार्ड क्रेडिट कार्ड हुंदा तकरीबन सारिਆਂ को अजकल हुंदा है, दे कैन मेक द पेमेंट देमसेल्व्स सो दे नो एग्जैक्टली हाउ मच मनी इज़ बीइंग स्पेंट। तो असीं क्लाइंट नाल तां स्टूडेंट नाल पहलों ही गल कीती हुंदी आ भाई
आ सारे लिए साडी फीस इन्नी होनी है, whatever that may be. So मैं इदां नहीं कह सकदा भी थोड़ी या ज़्यादा है, क्योंकि एवरी बिजनेस हैज़ डिफरेंट, पर जे क्लाइंट हैप्पी है देन दैट्स ब्रिलियंट. मेन थिंग ये होना चाहिए क्लाइंट को पता होना चाहिए. करके मैं अपनी एग्जांपल दे देवां, I'll give you a real example. जिद्दां ਜਦੋਂ मैं अपनी फ्लाइट टिकट ਲੱਭਦਾ, I want to go fly, for instance मैं इंग्लैंड ਨੂੰ वापस जाना चाਹੁੰਦਾ for 3 months 4 months. मेरा अपना नोन है जिथे मैं जाना, मैं टिकट लेना एंड I buy my ticket no matter what. अजकल तो इदां भी आ गया मैं घर बैठा ऑनलाइन टिकट लै सकता, खरीद के मैं जा सकता, बट आई चूज नॉट टू. मैं भाजी हुणां नूं पता जिन्हां दी मैं गल करदा, मैं उन्हां कोल जाना तो उन्हां तो लैना. हुण मैनूं नहीं पता हुंदा बई उन्होंने अपनी सर्विस चार्ज पाए या नहीं पाए जितना भी है, पर जे मैं हैप्पी हाँ जो उन्होंने प्राइस मैंने दी है दैन दैट्स फाइन. क्योंकि आई एम हैप्पी विद द सर्विस, आई एम हैप्पी विद द गाइडेंस. कल कोई इशू होंदा है मैं उन्होंने फ़ोन करके गल कर सकता हाँ, तो उन्होंने उदों रिजोल्व कर देंगे आ, तो मैं हैप्पी हाँ. ओके, इदां दी सिचुएशनस भी होया, मैं किते होर भी देखिया होगा, तो मैं उन्होंने प्राइस थोड़ी घट सी मैं ले ली उत्थे टिकट. But then I've encountered issues. ਜਦੋਂ ਗਿਆ ਹਾਂ, there's, oh you haven't got this, you need to update your boarding information, this and the other, and simple ਹੁੰਦਾ, it's nothing major, but ਉਹ ਜਿਹੜੀ 5 ਮਿੰਟ ਦੀ ਹਾਸਲ ਹੈ, I'm thinking ਅੱਗੇ ਤਾਂ ਮੇਰੇ ਨਾਲ ਕਦੇ ਹੋਇਆ ਨਹੀਂ. So that's why I'm happy with paying the fee. So ਇਹਦਾ ਵੀ ਐਗਜ਼ਾਮਪਲ ਇਹੀ ਆ ਬਈ ਮੇਰਾ ਮਤਲਬ ਇਹ ਨਹੀਂਗਾ ਬਈ ਕਈ ਜ਼ਿਆਦਾ ਲੈਂਦੇ ਕਈ ਥੋੜ੍ਹੇ ਲੈਂਦੇ ਆ, ਇਹ ਤਾਂ ਕਲਾਇੰਟ 'ਤੇ ਆ. ਇਫ ਯੂ ਹੈਪੀ ਵਿਦ ਇਟ, ਬਟ ਅਵੇਅਰਨੈਸ ਜ਼ਰੂਰੀ ਆ ਬਈ ਕਲਾਇੰਟ ਨੂੰ ਤਾਂ ਸਟੂਡੈਂਟ ਨੂੰ ਪਤਾ ਹੋਵੇ ਐਗਜ਼ੈਕਟਲੀ ਵਾਟ ਮਾਈ ਫੀਸ ਆਰ ਐਂਡ ਵਾਟ ਟਿਊਸ਼ਨ ਫੀਸ ਆਰ, ਤਾਂ ਖਰਚਾ ਕਿੰਨਾ ਆਉਂਦਾ ਹੁੰਦਾ, ਤਾਂ ਸੋ ਦੈਟ ਦ ਕਲਾਇੰਟ ਦ ਸਟੂਡੈਂਟ ਕੈਨ ਮੇਕ ਐਨ ਇਨਫੋਰਮਡ, ਬਈ ਤੁਸੀਂ ਆਪਣੀ ਇਨਫੋਰਮਡ ਡਿਸੀਜਨ ਲੈ ਸਕਦੇ ਹੋ. ਬਈ ਓਕੇ ਜੇ ਮੈਂ ਇੱਥੋਂ ਅਪਲਾਈ ਕਰਦਾ ਜਾਂ ਮੈਂ ਇੱਥੋਂ ਗਾਈਡੈਂਸ ਲੈਂਦੇ ਹਾਂ ਤਾਂ ਆਈ ਐਕਸਪੈਕਟ ਦੈਟ ਇੱਥੋਂ ਲੈਣੇ ਦਾ ਇੱਦਾਂ, ਪਰ ਬੈਸਟ ਮਿਲੇਗੀ ਆ, ਨਾਟ ਜਸਟ ਔਨ ਪ੍ਰਾਈਸ ਬਟ ਔਨ ਓਵਰਆਲ. ਸਾਰਾ ਦੇਖਣਾ ਪੈਂਦਾ ਹੁੰਦਾ ਵੀ ਗਾਈਡੈਂਸ ਕਿੱਥੋਂ ਸਹੀ ਮਿਲਦੀ ਆ, ਇਨਫੋਰਮੇਸ਼ਨ ਕਿੱਥੋਂ ਸਹੀ ਮਿਲੀ ਆ, ਟਰਾਂਸਪੈਰੈਂਸੀ ਕਿੱਥੋਂ ਸਹੀ ਆ, ਤਾਂ ਅਸੀਂ ਕਿੱਥੇ ਫੀਲ ਕਰਦੇ ਹਾਂ ਵੀ ਸੇਫ ਆ. ਦੈਟਸ ਮੇਨ ਪੁਆਇੰਟ ਇਹ ਆ ਜਾਂਦਾ ਵੀ ਕਲਾਇੰਟ ਨੂੰ ਸਿਕਿਉਰਿਟੀ ਕਿੱਥੇ ਫੀਲ ਹੁੰਦੀ ਆ. ਮੇਰੇ ਲਈ ਕੋਈ ਹੋਰ ਗੱਲ ਹੋ ਸਕਦੀ ਆ, ਕਿਸੇ ਹੋਰ ਲਈ ਕੋਈ ਹੋਰ ਗੱਲ ਹੁੰਦੀ ਆ, ਕਿਸੇ ਦੇ ਹੋਰ ਲਈ ਕਿਸੇ ਦਾ ਹੋਰ ਫੇਵਰਟ ਹੁੰਦਾ, ਇੱਦਾਂ ਨਹੀਂ ਗਾ. ਬਟ ਮੇਰਾ ਮੇਨ ਪੁਆਇੰਟ what I'm trying to get at is make sure ਆਪਾਂ ਰਿਸਰਚ ਕਰੀਏ, ਇੱਕ ਜਾਣੇ ਕੋਲ ਨਾ ਜਾਈਏ, ਆਪਾਂ ਆਲੇ ਦੁਆਲੇ ਦੇਖ ਕੇ get the best possible information and result to make an informed decision, ਕਿਉਂਕਿ ਇਹ ਆਪਣਾ ਫਿਊਚਰ ਆ, ਇਹ ਇਕੱਲਾ ਉੱਥੇ ਪਹੁੰਚਣ ਦੀ ਗੱਲ ਨਹੀਂ ਗੀ. ਤਾਂ ਜਦੋਂ ਆਪਾਂ ਕਹੇ we sometimes look for the cheapest deal, the best deal, sale ਜਿੱਦਾਂ ਆਪਾਂ ਲੱਭ ਲੈਂਦੇ ਹਾਂ, ਕਈ ਵਾਰੀ ਆਪਾਂ ਨੂੰ ਲੱਗਦਾ ਵੀ oh that's very good value for money, but what ends up happening is in the long run ਜਦੋਂ ਆਪਣੀ ਸਟੱਡੀ ਕੰਪਲੀਟ ਹੋ ਜਾਂਦੀ ਹੈ ਤਾਂ ਆਪਾਂ ਗਾਂ ਵਰਕ ਪਰਮਿਟ ਲੈਣਾ ਹੁੰਦਾ, ਤਾਂ ਅਲਟੀਮੇਟਲੀ ਐਂਬੀਸ਼ਨ ਤਾਂ ਇਹ ਹੁੰਦਾ ਵੀ ਆਪਾਂ ਕਿਤੇ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਓਕੇ ਮੈਂ ਇੱਥੇ ਪੜ੍ਹਿਆ ਤਾਂ ਮੈਂ ਇੱਥੇ ਆਪਣਾ ਕੰਮ ਕੀਤਾ, ਲੈਸੀ ਜੇ ਮੈਂ ਇੱਥੇ ਆਪਣੇ ਪਰਮਾਨੈਂਟ ਕੰਮ ਕਰ ਲਵਾਂ ਤਾਂ ਇੱਥੇ ਪਰਮਾਨੈਂਟ ਸੈਟਅਪ ਹੋ ਜਾਵਾਂ. ਤਾਂ ਕਈ ਵਾਰੀ ਆਪਣੇ ਕਾਫੀ ਡਿਸੀਜਨਸ ਪਿੱਛੇ ਰੰਗ ਹੋਏ ਹੁੰਦੇ, ਜਾਂ ਕੋਰਸ ਨਹੀਂ ਸਹੀ ਮਿਲਿਆ, ਜਾਂ ਆਪਣੀ ਐਕਸਪੀਰੀਅੰਸ ਦਾ ਕੋਰਸ ਆਪਣੀ ਵਰਕ ਦੇ ਨਾਲ ਰਿਲੇਟਿਡ ਨਹੀਂ ਸੀਗਾ, ਜਾਂ ਆਪਾਂ ਵਰਕ ਲੱਭ ਲਿਆ ਕੋਰਸ ਦੇ ਨਾਲ ਰਿਲੇਟਿਡ ਨਹੀਂ ਸੀਗਾ. ਅਤੇ ਜਦੋਂ ਆਪਾਂ ਫਿਰ ਪਰਮਾਨੈਂਟ ਵਰਕ ਲੱਭਦੇ ਹਾਂ ਜਾਂ ਪਰਮਾਨੈਂਟ ਸਿਟੀਜ਼ਨਸ਼ਿਪ ਲਈ ਅਪਲਾਈ ਕਰਦੇ ਹਾਂ, ਕਈ ਵਾਰੀ ਦਿੱਕਤਾਂ ਆ ਜਾਂਦੀਆਂ, ਹੇਡਲਸ ਆ ਲੈਂਦੇ ਆ, ਤਾਂ ਉਹਦੇ ਲਈ ਫਿਰ ਆਪਾਂ ਨੂੰ ਜੋ ਚਾਹੀਦੇ ਕਈ ਵਾਰੀ ਸਲਿਸਟਰਸ, ਲਾਇਰਸ, ਐਡਵਾਈਸ ਕਈ ਕੁਝ ਆ ਜਾਂਦਾ, ਉਹ ਫਿਰ ਖਰਚਾ ਅਲੱਗ ਹੋ ਜਾਂਦਾ. ਉਹ ਫਿਰ ਕਈ ਵਾਰੀ ਜਿੱਥੇ ਆਪਣਾ ਰੀਜਨਲ ਖਰਚਾ ਆਉਣਾ ਸੀਗਾ ਉਹ ਤੋਂ ਦੁੱਗਣਾ ਤਿੱਗਣਾ ਲੱਗ ਜਾਂਦਾ ਹੁੰਦਾ. ਸੋ ਇਟਸ ਜੇ ਪਹਿਲਾਂ ਹੀ ਆਪਾਂ ਡਿਸੀਜਨ ਸਹੀ ਲਈਏ, ਇਨਫੋਰਮੇਸ਼ਨ ਪੂਰੀ ਲਈਏ, ਤਾਂ ਉਸ ਹਿਸਾਬ ਦੇ ਨਾਲ ਸਟੈਪ ਬਾਏ ਸਟੈਪ ਆਪਾਂ ਸਟੈਪ ਚੱਕੀਏ ਐਂਡ ਇਟਸ ਬੈਟਰ. ਐਂਡ ਫॉर ਅਸ ਐਜ਼ ਕੰਸਲਟੈਂਟਸ ਸਾਡਾ ਮੇਨ ਪੁਆਇੰਟ ਇਹ ਆ ਵੀ ਅਸੀਂ ਤੁਹਾਡੇ ਨਾਲ ਹਰ ਸਟੈਪ ਦੇ ਨਾਲ ਰਹੀਏ, ਨਾਟ ਜਸਟ ਵੀ ਤੁਹਾਡਾ ਸਟੱਡੀ ਹੋ ਗਿਆ, ਵੀਜ਼ਾ ਲੱਗ ਗਿਆ, ਦੈਟਸ ਇਟ, ਯੂ ਗੋਨ ਐਂਡ ਦੈਟ ਐਂਡਸ. ਜੇ ਤੁਸੀਂ ਸਾਨੂੰ ਸਾਲ ਬਾਅਦ ਵੀ ਫੋਨ ਕਰਦੇ ਆ ਵੀ ਸਾਨੂੰ ਗਾਈਡੈਂਸ ਚਾਹੀਦੀ ਆ, ਓਬਵੀਅਸਲੀ ਸਾਡੇ ਆਫਿਸ ਇੰਗਲੈਂਡ 'ਚ ਵੀ ਹੈਗੇ ਆ, ਆਸਟ੍ਰੇਲੀਆ 'ਚ ਵੀ ਹੈਗੇ ਆ, ਇਸ ਰੀਜ਼ਨ ਦਾ ਕਰਕੇ ਜੇ ਤੁਹਾਨੂੰ ਗਾਈਡੈਂਸ ਦੀ ਜਾਂ ਹੈਲਪ ਦੀ ਲੋੜ ਆ, ਵੀ ਸਟਿਲ ਦੇਅਰ. ਸੋ ਤੁਹਾਨੂੰ ਕਈ ਵਾਰੀ ਹੁੰਦਾ ਵੀ ਓਕੇ ਮੇਰੀ ਸਟੱਡੀ ਕੰਪਲੀਸ਼ਨ ਆ ਰਹੀ ਆ, ਵਾਟ ਸ਼ੁਡ ਆਈ ਡੂ ਨੈਕਸਟ, ਤਾਂ ਅਸੀਂ ਤੁਹਾਡੇ ਨਾਲ ਬੈਠ ਕੇ ਉੱਥੇ ਵੀ ਗੱਲ ਕਰ ਸਕਦੇ ਹਾਂ ਵੀ ਓਕੇ ਇਹ ਨੈਕਸਟ ਸਟੈਪ ਇਜ਼ ਇੱਦਾਂ ਕਰ ਲਓ, ਆਹ ਤੁਹਾਨੂੰ ਕਰਨਾ ਚਾਹੀਦਾ, ਯੂ ਕੈਨ ਅਪਲਾਈ, ਵੀ ਈਵਨ ਹੈਲਪ ਓਕੇ ਆਪਣੀ ਰੈਜ਼ੂਮੇ ਜਿਹੜੀ ਹੈ ਤੁਸੀਂ ਇੱਦਾਂ ਬਣਾਓ, ਇੱਦਾਂ ਦੀ ਜੋਬ ਤੁਸੀਂ ਲੱਭ ਸਕਦੇ ਹੋ ਜਾਂ ਅਪਲਾਈ ਕਰ ਸਕਦੇ ਹਾਂ ਇਨ ਅਕੋਰਡੈਂਸ ਵਿਦ ਯੂਰ ਵੀਜ਼ਾ, ਉਹ ਸਾਰਾ ਕੁਝ ਗਾਈਡੈਂਸ ਦੇ ਸਕੀਏ. ਕਿਉਂਕਿ it's favourable for
the student and it helps the student out. So it's very straightforward. So hopefully ਤੁਹਾਡੇ ਲਈ information ਥੋੜੀ ਚੰਗੀ ਲੱਗੀ ਹੋ, ਅੱਛੀ ਲੱਗੀ ਹੋ. So please, if you did like it and you found it useful, please like the video, subscribe to our channel if you haven't already done so. It just makes sure that we're able to keep in touch with you. So subscribe and like the notification bell. That way ਜਿੱਦਾਂ ਵੀ ਸਾਡੀ ਨਵੀਂ ਇਨਫੋਰਮੇਸ਼ਨ ਆ ਰਹੀ ਹੈ ਜਾਂ ਨਿਊ ਪੋਸਟ ਆ ਰਹੇ ਆ, ਨਿਊ ਵੀਡੀਓਜ਼ ਆ ਰਹੇ ਆ, you'll be notified. ਤਾਂ ਤੁਹਾਡੀ, like we said, information is king. So ਤੁਹਾਨੂੰ ਇਨਫੋਰਮੇਸ਼ਨ ਪੂਰੀ ਮਿਲਦੀ ਰਹੂਗੀ, ਅਪਡੇਟਸ ਮਿਲਦੇ ਰਹੂਗੇ, ਜੇ ਕੋਈ ਡਿਵੈਲਪਮੈਂਟਸ ਹੋਏ ਆ ਤੁਹਾਨੂੰ ਇਨਫੋਰਮੇਸ਼ਨ ਨਾਲ ਦੀ ਨਾਲ ਮਿਲਦਾ ਰਹੂਗਾ. So thank you very much for watching. Appreciate it. Stay safe.